हाँ जी टाइम इसमें करो शुरू। हो गया सर। सर्जक दोस्तों सृजनात्मक सिक्ख्या संसार के सैंतवे लाइव प्रोग्राम आओ गल्लां करिए दे विच तुहाडा सब का बहुत बहुत स्वागत है। इस गल का सानू माण भी है कि तुसी हर अजिहे दिन जदों आओ गल्लां करिए जां होर भी कोई भी मौका मिलता तुसी साडे नाल जुड़दे हो ते हर एक गतिविधि दे नाल तुसी साडा साथ दिंदे हो। दोस्तों एक ग्रुप तुहाडे सब दे साथ सहायता ते सहयोग सदका ही चल रहा है ते ये भी वड्डी गल है कि 35,000 के करीब सिरजक जिहड़े साथी ने वो इहदा जिहड़ा वो हिस्सा ने ते आपां तुहाडे नाल रल मिल के ही जिहड़ा वो प्रोग्राम नूं जां इस मंच नूं अगां लैके जांदे आ। अज के चौथवें सैंतवें लाइव प्रोग्राम दे विच जिस शख्सियत नाल तुहाडे रूबरू करवाउण जा रहे हैं वो वैसे तो किसी जान पछाण के मुहताज नहीं ने, क्योंकि जदों भी पंजाबी साहित खास करके बाल साहित ते बाल गीतकारी का जदों जिक्र चलता है तो उन्होंने का नाम सहजे ही साढ़े मन के आ जाता है, वो ने करमजीत जी ग्रेवाल। करमजीत ग्रेवाल जी तुहाडा बहुत बहुत स्वागत। अज नाल ही इस ग्रुप के प्रबंधक मुख प्रबंधक डॉक्टर कुलदीप दीप जी भी नाल ने, मैडम मनजिंदर नूरपुर जी भी साढ़े नाल आ चुके ने। मैं इन्हों का भी बहुत बहुत धन्यवाद करता है, स्वागत करता है। तो मैं डॉक्टर कुलदीप दीप जी होर बेनती करा कि वह करमजीत होना के बारे दो शब्द साझे कर। डॉक्टर कुलदीप दीप जी जी सृजनात्मक सिक्ख्या संसार के समूह मैंबर सारिआं नूं मेरे वल्लों सब तो पहला प्यार भरी सति श्री अकाल। साडे नाल अज विशेष मेहमान दे रूप दे विच करमजीत सिंह ग्रेवाल ने, जिन्हां नाल डॉक्टर इंद्रप्रीत धामी होरां ने गलबात करनी है। सो मेज़बान ते मेहमान दोनों नूं मेरे वल्लों जी आया, बहुत बहुत स्वागत दोनों का। मैडम मनजिंदर कौर भी साडे नाल ने, बाकी एडमिन भी जल्दी साडे नाल शामिल हो रहे हैं। जिमें कि तुहानू सारयां नू पता है कि सैटरडे इस ग्रुप लई बहुत खास हुंदा है ते बहुत लाजवाब हुंदा है। हर बार असी अध्यापन दे सागर दे विच्चों कुछ हीरे लभ के लैके आउने आ, उह हीरे जिन्हां दी चमक बाकमाल हुंदी है। हर हीरे दी चमक वक्री हुंदी है पर हर हीरे दी चमक ही बहुत खूबसूरत हुंदी है। उहनां हीरियां दे विच्चों एक हीरा जो अज साडे नाल है करमजीत ग्रेवाल, असीं उहदा बहुत स्वागत करदे हां। करमजीत ग्रेवाल जिवें धामी होरां ने दस्सिया, पंजाब दे अध्यापन दे खेतर दे विच ओह नां है जिन्हां ने अध्यापन नूं सृजनात्मक सरगर्मी दे विच कन्वर्ट कीता। आम तौर पर असीं अध्यापन नूं एक मकैनिकल प्रोसैस मान लैंदे हां कि एक क्लासरूम है, उहदे विच कुछ बच्चे ने, एक अध्यापक है, कुछ सिलेबस है, कुछ टूल्स ने, असीं जाने हाँ तो उस सिलेबस नूं उस थां ते हर रोज़ उन्ना ही बच्चों नाल मकैनिकल तरीके नाल पूरा करके आ जाने। पर जदों उही सारा कुछ किसी कलाकार अध्यापक के हाथ च आ जाता है तो वह सिरजना बन जाती है, तो वह कला बन जाती है, तो वह हुनर बन जाता है। तो करमजीत ने साडे अध्यापन प्रोसैस नूं सिरजना की पद्धर तक लिजा के पुनर्सुरजीत किया। ये अपने आप में वड्डी प्राप्ति है। खास तौर पर गीत एक इहोजा माध्यम है जिहड़ा बच्चे की जुबान बनता है। जदों माँ बच्चे नूं लोरियां सुनाउंदी है पहली बार वह गीतां दे विच हुंदियां ने। जदों बच्चा वड्डा हुंदा गीतां दे विच वड्डा हुंदा है। ते पंजाबी सभ्याचार च तां इह कहा जांदा है कि पंजाबी जिहड़ा मनुख है वह गीतां च जमदा है ते गीतां च ही मरदा है। लोरियां तों कीरनियां तक गीत उहदे अंग संग हुंदे ने। ते जे किसी अध्यापक कोले गीत की शैली है तां इहदा मतलब अपने आप दे विच बाकमाल है। ते इन्हां ने बहुत सारे औखे विषयां नूं गीत राही रौचक बनाया, सौखा बनाया, लय दे विच लिआंदा, रिदम च लिआंदा, कंपीटिशनां दे विच बहुत सारे बच्चों नूं सेधां दित्तियां। सो एडे हुनरमंद अध्यापक का अज इस प्लेटफॉर्म ते साडे नाल आउणा साडे लई बहुत माण वाली गल है, इस ग्रुप लई बहुत माण वाली गल है। सो मैं एक बार फिर करमजीत ग्रेवाल होरां दा इस्तकबाल करदा, स्वागत करदा, जिया आखदा, खुशामदी आखदा, वैलकम करदा। तो डॉक्टर इंद्रप्रीत धामी होरां नूं बेनती करदा कि अज दे इस गलबात दे सिलसिले नूं अग्गे तोरन। बहुत बहुत शुक्रिया डॉक्टर, बहुत बहुत धन्यवाद। दोस्तों करमजीत ग्रेवाल जी बारे डॉक्टर साहब होरां ने भी तुहाडे नाल गल्लां कीतियां,
ਤੇ ਮੈਂ ਥੋੜਾ ਜਿਹਾ ਇਹਨਾਂ ਦੇ ਜਨਮ ਤੋਂ ਹੀ ਗੱਲ ਕਰਦਾ ਹੈ ਕਿ ਇੱਕ ਅਦਾਕਾਰੀ ਜਾਂ ਗੀਤਕਾਰੀ ਦੀ ਜਿਹੜੀ ਚੇਟਕ ਆ ਉਹ ਇਹਨਾਂ ਦੇ ਪਿੰਡ ਤੋਂ ਮੈਨੂੰ ਬੜੀ ਵੱਡੀ ਮਾਣ ਦੀ ਗੱਲ ਮਹਿਸੂਸ ਹੋ ਰਹੀ ਹੈ ਕਿ ਧਰਮਿੰਦਰ ਹੋਰੀ ਜਿਹੜੇ ਸਾਡੇ ਫਿਲਮੀ ਅਦਾਕਾਰ ਨੇ ਜਿਨ੍ਹਾਂ ਦਾ ਪੂਰੇ ਵਿਸ਼ਵ ਦੇ ਵਿੱਚ ਨਾਮ ਨੇ ਉਹ ਵੀ ਇਹਨਾਂ ਦੇ ਪਿੰਡ ਦੇ ਹੀ ਹੋਏ ਨੇ ਤੇ ਹਰੀ ਸਿੰਘ ਦਿਲਬਰ ਇਹਨਾਂ ਦੇ ਪਿੰਡ ਦੇ ਨੇ ਜਿੱਥੇ ਇਹਨਾਂ ਦਾ ਜਨਮ ਹੋਇਆ ਜਾਂ ਜਿੱਥੋਂ ਇਹਨਾਂ ਨੇ ਵਿਦਿਆ ਗ੍ਰਹਿਣ ਕੀਤੀ ਬਾਕੀ ਆਪਾਂ ਕਰਮਜੀਤ ਹੋਰਾਂ ਦੇ ਨਾਲ ਹੋਰ ਗੱਲਾਂ ਕਰਦੇ ਹਾਂ ਤੇ ਪੁੱਛਦੇ ਹਾਂ ਕਿ ਤੁਸੀਂ ਆਪਣੇ ਬਚਪਨ ਬਾਰੇ ਜਾਂ ਆਪਣੀ ਵਿਦਿਆ ਬਾਰੇ ਥੋੜੇ ਜਿਹੇ ਸਾਡੇ ਨਾਲ ਗੱਲਬਾਤ ਸਾਂਝੀ ਕਰੋ ਸਦਾ ਕਰਮਜੀਤ ਜੀ ਧਾਮੀ ਸਾਹਿਬ ਸਭ ਤੋਂ ਪਹਿਲਾਂ ਤਾਂ ਡਾਕਟਰ ਕੁਲਦੀਪ ਸਿੰਘ ਦੀਪ ਜੀ ਹੋਰਾਂ ਦਾ ਤੇ ਤੁਹਾਡਾ ਸਿਰਜਣਾਤਮਕ ਸਿੱਖਿਆ ਸੰਸਾਰ ਨਾਲ ਜੁੜੇ ਹੋਏ ਸਾਰੇ ਹੀ ਅਧਿਆਪਕ ਸਾਹਿਬਾਨ ਦਾ ਸਾਡੇ ਸਾਹਿਤਕ ਅਧਿਆਪਕ ਸਾਹਿਬਾਨ ਦਾ ਤੇ ਜਿੰਨੀਆਂ ਵੀ ਸ਼ਖਸੀਅਤਾਂ ਸਾਡੇ ਨਾਲ ਜੁੜੀਆਂ ਹੋਈਆਂ ਮਨਜਿੰਦਰ ਮੈਮ ਜੁੜੇ ਹੋਏ ਨੇ ਮਨਜਿੰਦਰ ਰੂਪੁਰ ਜੀ ਤੇ ਹੋਰ ਵੀ ਸਾਡੇ ਨਾਲ ਜਿੰਨੇ ਵੀ ਅਧਿਆਪਕ ਸਾਹਿਬਾਨ ਜੁੜੇ ਹੋਏ ਆ ਸਾਰਿਆਂ ਦਾ ਮੇਰੇ ਵੱਲੋਂ ਬਹੁਤ ਬਹੁਤ ਧੰਨਵਾਦ ਵੀ ਤੇ ਅੱਜ ਦੇ ਇਸ ਪ੍ਰੋਗਰਾਮ ਵਿੱਚ ਸਾਰਿਆਂ ਦਾ ਸਵਾਗਤ ਵੀ ਸੋ ਤੁਸੀਂ ਕਾਫੀ ਗੱਲਾਂ ਕਰ ਦਿੱਤੀਆਂ ਨੇ ਮੇਰੇ ਬਾਰੇ ਮੈਨੂੰ ਲੱਗਦਾ ਹੁੰਦਾ ਕਈ ਵਾਰੀ ਜ਼ਿਆਦਾ ਹੀ ਕਰ ਦਿੱਤੀਆਂ ਨੇ ਕਿਉਂਕਿ ਇੱਕ ਅਧਿਆਪਕ ਵਜੋਂ ਮੇਰਾ ਇਹ ਫਰਜ਼ ਬਣਦਾ ਹੈ ਨਾ ਬੱਚਿਆਂ ਲਈ ਕੁੱਝ ਕਰਾਂ ਬੱਚਿਆਂ ਲਈ ਲਿਖਣਾ ਗਾਉਣਾ ਇਹ ਸਾਰਾ ਮੇਰਾ ਖਿਆਲ ਹੈ ਅਧਿਆਪਨ ਦੇ ਕਿੱਤੇ ਦੇ ਵਿੱਚ ਹੀ ਆਉਂਦਾ ਸੋ ਮੇਰੇ ਪਿੰਡ ਬਾਰੇ ਵੀ ਤੁਸੀਂ ਦੱਸ ਚੁੱਕੇ ਹੋ ਕਿ ਲਲਤੋਂ ਕਲਾਂ ਸਾਡਾ ਪਿੰਡ ਜਿੱਥੇ ਧਰਮਿੰਦਰ ਹੋਣੀ ਛੋਟੀ ਉਮਰ ਦੇ ਵਿੱਚ ਪੜ੍ਹਦੇ ਰਹੇ ਨੇ ਜੀ ਉਹਨਾਂ ਦੇ ਫਾਦਰ ਸਾਹਿਬ ਅਧਿਆਪਕ ਸੀਗੇ ਸਾਡੇ ਪਿੰਡ ਉਹ ਪੜ੍ਹਾਉਂਦੇ ਹੁੰਦੇ ਸੀ ਉੱਥੇ ਹੀ ਧਰਮਿੰਦਰ ਹੋਣੀ ਪੜ੍ਹੇ ਨੇ ਉਸ ਸਕੂਲ ਦੇ ਵਿੱਚ ਹੀ ਮੇਰੀ ਪੜ੍ਹਾਈ ਹੋਈ ਆ ਤੇ ਉਸ ਸਕੂਲ ਦੇ ਵਿੱਚ ਹੀ ਦੇਵ ਤਰੀਕੇ ਵਾਲੇ ਜਿਨ੍ਹਾਂ ਦੇ ਗੀਤ ਤੁਸੀਂ ਕੁਲਦੀਪ ਮਾਣਕ ਜੀ ਹੋਰਾਂ ਨੇ ਬਹੁਤ ਸਾਰੇ ਸਾਡੇ ਗਾਇਕਾਂ ਨੇ ਗਾਏ ਨੇ ਉੱਥੇ ਹੀ ਪੜ੍ਹੇ ਨੇ ਤੇ ਉੱਥੇ ਹੀ ਦੇਵ ਤਰੀਕੇ ਹੋਰਾਂ ਨੇ ਪੜ੍ਹਾਇਆ ਤੇ ਉਹਨਾਂ ਦੇ ਉਸਤਾਦ ਹਰੀ ਸਿੰਘ ਦਿਲਬਰ ਜੀ ਵੀ ਲਲਤੋਂ ਕਲਾਂ ਪਿੰਡ ਦੇ ਹੀ ਹੋਏ ਨੇ ਤੇ ਬਾਕੀ ਗੁਰਮੁਖ ਸਿੰਘ ਲਲਤੋਂ ਗਦਰੀ ਬਾਬਾ ਉਹ ਵੀ ਸਾਡੇ ਪਿੰਡ ਦੇ ਹੋਏ ਨੇ ਤੇ ਇਸੇ ਤਰ੍ਹਾਂ ਹੀ ਸਾਡੇ ਆਲੇ ਦੁਆਲੇ ਕਰਤਾਰ ਸਿੰਘ ਸਰਾਭਾ ਜੀ ਤੇ ਹੋਰ ਬਹੁਤ ਸਾਰੇ ਯੋਧਿਆਂ ਦੀਆਂ ਤੇ ਇਸ ਤਰ੍ਹਾਂ ਦੇ ਇਤਿਹਾਸਕਾਰਾਂ ਦੀਆਂ ਥਾਵਾਂ ਨੇ ਇੱਕ ਹੋਰ ਸਾਡੇ ਪਿੰਡ ਦੀ ਇੰਟਰਸਟਿੰਗ ਗੱਲ ਆ ਜਿਹੜੀ ਜੰਗ ਬੱਦੋਵਾਲ ਦੀ ਜਦੋਂ ਹੋਈ ਆ ਅੰਗਰੇਜ਼ਾਂ ਨਾਲ ਤਾਂ ਉਹ ਵੀ ਸਾਡੇ ਪਿੰਡ ਦੇ ਖੇਤਾਂ ਵਿੱਚ ਉਹ ਜੰਗ ਹੋਈ ਹੈ ਇੱਕ ਨਾਵਲ ਵੀ ਲਿਖਿਆ ਹਰੀ ਸਿੰਘ ਦਿਲਬਰ ਹੋਰਾਂ ਨੇ ਸੋ ਮੇਰਾ ਪਿੰਡ ਲਲਤੋਂ ਕਲਾਂ ਲੁਧਿਆਣਾ ਜ਼ਿਲ੍ਹਾ ਤੇ ਇਸ ਤਰ੍ਹਾਂ ਦੇ ਮਾਹੌਲ ਦੇ ਵਿੱਚ ਇਸ ਪਿੰਡ ਦੇ ਵਿੱਚ ਮੇਰਾ ਜਨਮ ਹੋਇਆ ਜੀ ਤੇ ਇੱਥੋਂ ਹੀ ਮੁੱਢਲੀ ਵਿੱਦਿਆ ਪ੍ਰਾਪਤ ਕੀਤੀ ਸਰਕਾਰੀ ਸਕੂਲ ਤੋਂ ਤੇ 10ਵੀਂ ਤੱਕ ਫਿਰ ਪਲੱਸ 2 ਮੇਰੀ ਹੈਗੀ ਆ ਸਰਾਭਾ ਜਿੱਥੇ ਕਰਤਾਰ ਸਿੰਘ ਸਰਾਭਾ ਹੋਰਾਂ ਦਾ ਪਿੰਡ ਹੈ ਜੀ ਜੀ ਕਰਮਜੀਤ ਜੀ ਤੁਸੀਂ ਅਧਿਆਪਨ ਦੇ ਨਾਲ ਤੁਸੀਂ ਇਸ ਖੇਤਰ ਦੇ ਵਿੱਚ ਗੀਤਕਾਰੀ ਦੇ ਵਿੱਚ ਖਾਸ ਕਰਕੇ ਬਾਲ ਗੀਤਕਾਰੀ ਦੇ ਵਿੱਚ ਜਾਂ ਬਾਲ ਸਾਹਿਤ ਦੇ ਵਿੱਚ ਇਸ ਪਾਸੇ ਤੁਹਾਡਾ ਆਉਣਾ ਕਿਵੇਂ ਹੋਇਆ ਤੁਹਾਡੇ ਚਿੱਟ ਕਿਵੇਂ ਲੱਗੀ ਤੁਹਾਨੂੰ ਇੱਧਰ ਆਉਂਦੀ ਇਹ ਮੈਨੂੰ ਮੈਨੂੰ ਲੱਗਦਾ ਵੀ ਇੱਕ ਤਾਂ ਕੁਦਰਤ ਵੱਲੋਂ ਮੈਨੂੰ ਸ਼ੌਂਕ ਸੀਗਾ ਜੀ ਬਚਪਨ ਤੋਂ ਜਿਵੇਂ ਸਾਡੇ ਪਿੰਡ ਨਾ ਪ੍ਰਭਾਤ ਫੇਰੀਆਂ ਹੁੰਦੀਆਂ ਸੀਗੀਆਂ ਬਹੁਤ ਪ੍ਰਭਾਤ ਫੇਰੀਆਂ ਸਾਡੇ ਪਿੰਡ ਪਹਿਲਾਂ ਤੋਂ ਹੀ ਜਦੋਂ ਅਸੀਂ ਛੋਟੇ ਛੋਟੇ ਹੁੰਦੇ ਪ੍ਰਭਾਤ ਫੇਰੀ ਤੇ ਗੀਤ ਗਾਇਆ ਕਰਦੇ ਸੀ ਪ੍ਰਭਾਤ ਫੇਰੀ ਤੇ ਜਾ ਕੇ ਉਸ ਵੇਲੇ ਤੋਂ ਹੀ ਸਾਨੂੰ ਗੀਤ ਗਾਉਣ ਦਾ ਸਾਡੇ ਸਾਰੇ ਬੱਚਿਆਂ ਨੂੰ ਸਾਡੇ ਪਿੰਡ ਦੇ ਕਾਫੀ ਅਸੀਂ ਬੱਚੇ ਰਲ ਕੇ ਜਾਂਦੇ ਸੀ ਉਸ ਤੋਂ ਬਾਅਦ ਜਦੋਂ ਸਕੂਲ ਗਏ ਆ ਅਧਿਆਪਕ ਸਾਹਿਬਾਨ ਵੱਲੋਂ ਕਾਫੀ ਮੌਕਾ ਮਿਲਦਾ ਰਿਹਾ ਤੇ ਜਿਹੜਾ ਮੈਨੂੰ ਲੱਗਦਾ ਜ਼ਿਆਦਾ ਵਧੀਆ ਮੌਕਾ ਮਿਲਿਆ ਜਦੋਂ ਅਸੀਂ ETT ਕਰਦੇ ਸੀ ਤਾਂ ਉਸ ਵੇਲੇ ਸਾਡੇ ਲੈਕਚਰਾਰ ਸਰ ਸੀਗੇ ਸੁਖਦੇਵ ਸਿੰਘ ਅਵਤਾਰ ਸਿੰਘ ਜੀ ਉਹ ਸਾਡੇ ਤੋਂ ਨਾ ਕੰਪੀਟੀਸ਼ਨ ਕਰਵਾਇਆ ਕਰਦੇ ਸੀ ਉਦੋਂ ਕੋਈ ਨਾ ਕੋਈ ਸਾਨੂੰ ਲਾਈਨ ਦੇ ਦਿੰਦੇ ਸੀ ਉਹਦੇ ਤੇ ਅਸੀਂ ਕਵਿਤਾਵਾਂ ਲਿਖਦੇ ਸੀ ਗੀਤ ਗਾਉਂਦੇ ਸੀ ਤੇ ਉਸ ਵੇਲੇ ਉਹ ਗੱਲ ਕਰਿਆ ਕਰਦੇ ਸੀ ਵੀ ਜਿਹੜਾ ਦੂਸਰਾ ਸਾਹਿਤ ਆ ਉਹਦੇ ਲਈ ਤਾਂ ਸਾਡੇ ਬਹੁਤ ਸਾਹਿਤਕਾਰ ਯਤਨ ਕਰਦੇ ਨੇ ਲਿਖਦੇ ਨੇ ਵੀ ਪਰ ਸਾਡੇ ਬਾਲ ਸਾਹਿਤ ਦੀ ਪੰਜਾਬੀ ਦੇ ਵਿੱਚ ਬਹੁਤ ਵੱਡੀ ਕਮੀ ਆ ਵੀ ਜੇ ਅਸੀਂ ਸਾਨੂੰ ਕੁਝ ਲਿਖਣ ਦਾ ਸ਼ੌਂਕ ਹੈ ਜਾਂ ਅਸੀਂ ਲਿਖ ਸਕਦੇ ਹਾਂ ਜਾਂ ਗਾ ਸਕਦੇ ਹਾਂ ਤਾਂ ਸਾਨੂੰ ਬਾਲ ਸਾਹਿਤ ਵੱਲ ਜ਼ਰੂਰ ਕੋਈ ਨਾ ਕੋਈ ਯਤਨ ਕਰਨਾ ਚਾਹੀਦਾ ਮੈਨੂੰ ਲੱਗਦਾ ਹੁੰਦਾ ਵੀ ਉਹਨਾਂ ਅਧਿਆਪਕਾਂ ਦੀ ਯੋਗ ਅਗਵਾਈ ਆ ਜਾਂ ਯੋਗ ਸੇਧ ਆ ਇਸੇ ਤਰ੍ਹਾਂ ਹੀ ਹਰੀ ਸਿੰਘ ਦਿਲਬਰ ਜੀ ਜਿਨ੍ਹਾਂ ਬਾਰੇ ਮੈਂ ਗੱਲ ਕੀਤੀ ਆ ਉਹ ਵੀ ਇੱਕ ਅਧਿਆਪਕ ਵੀ ਸੀਗੇ ਤੇ ਉਹਨਾਂ ਦੀ ਸੰਗਤ ਮਾਨਣ ਦਾ ਮੌਕਾ ਮਿਲਿਆ ਅਜਿਹੇ ਲੋਕਾਂ ਦੀ ਸੰਗਤ ਤੋਂ ਹੀ ਮੈਨੂੰ ਲੱਗਦਾ ਵੀ ਬੱਚਿਆਂ ਦੇ ਨਾਲ ਜੁੜਨ ਦਾ ਬੱਚਿਆਂ ਦੇ ਨਾਲ ਇਸ ਤਰ੍ਹਾਂ ਗੀਤ ਗਾਉਣ ਦਾ ਲਿਖਣ ਦਾ ਇਹ ਮੇਰਾ ਸਬੱਬ ਬਣਿਆ ਜੀ ਜੀ ਕਰਮਜੀਤ ਜੀ ਤੁਸੀਂ ਜਿੱਦਾਂ ਹੁਣ ਦੱਸਿਆ ਕਿ ਮੈਂ ਗੀਤਕਾਰੀ ਵਾਲੇ ਪਾਸੇ ਜਾਂ ਬਾਲ ਸਾਹਿਤ ਵਾਲੇ ਪਾਸੇ ਇੱਦਾਂ ਆਇਆ ਤੇ ਤੁਸੀਂ ਸਾਡੇ ਸਾਥੀਆਂ ਨੂੰ ਇਹ ਦੱਸੋ ਕਿ ਜਿਹੜੀਆਂ ਇਹ ਚੀਜ਼ਾਂ ਤੁਸੀਂ ਮਤਲਬ ਕੀਤੀਆਂ ਗੀਤ ਲਿਖੇ ਨੇ ਬੱਚਿਆਂ ਵਾਸਤੇ ਤੇ ਇਹਨੂੰ ਆਪਾਂ ਜਿਹੜੇ ਕਿਰਿਆਤਮਕ ਰੁਚੀਆਂ ਦੇ ਨਾਲ ਸਿੱਖਿਆਤਮਕ ਰੁਚੀਆਂ ਦੇ ਨਾਲ ਕਿਵੇਂ ਜੋੜਦੇ ਆ ਜਾਂ ਕਿਵੇਂ ਬੱਚਾ ਇਹ ਤੋਂ ਵਧੇਰੇ ਸਿੱਖ ਸਕਦਾ ਹਾਂਜੀ ਮੈਨੂੰ ਲੱਗਦਾ ਹੁੰਦਾ ਵੀ ਜਦੋਂ ਅਸੀਂ ETT ਕਰਦੇ ਹਾਂ ਜਾਂ BEd ਕਰਦੇ ਹਾਂ ਤਾਂ ਸਾਡੇ ਤੇ ਸਾਡੇ ਅਧਿਆਪਕ ਸਾਹਿਬਾਨ ਦਾ ਵੀ ਇਹੀ ਜ਼ੋਰ ਹੁੰਦਾ ਵੀ ਜਦੋਂ ਤੁਸੀਂ ਸਾਰੀਆਂ ਤੁਹਾਡੀਆਂ ਗਿਆਨ ਇੰਦਰੀਆਂ ਸਾਰੀਆਂ ਹੀ ਜਦੋਂ ਉਸ ਕੰਮ ਦੇ ਵੱਲ ਹੋਣ ਤਾਂ ਤੁਸੀਂ ਜ਼ਿਆਦਾ ਕੁਝ ਸਿੱਖ ਸਕਦੇ ਹੋ ਸਿਖਾ ਸਕਦੇ ਹੋ ਮੇਰਾ ਖਿਆਲ ਆ ਕਿਰਿਆਤਮਕ ਵਿਧੀ ਰਾਹੀਂ ਸਾਡੀਆਂ ਸਾਰੀਆਂ ਗਿਆਨ ਇੰਦਰੀਆਂ ਐਕਟਿਵ ਹੁੰਦੀਆਂ
एक किसी कली गल सुना देनी एक नाल बच्चे उस दे विच शामिल कर लेना। जिवें मैं पहले प्रायमरी स्कूल दे विच पढ़ाया माछीवाड़े वाल उत्थे ही मैं महसूस होया कि बच्चे जो पहला पहला घर के स्कूल लेके आते होंगे जो मैं जॉब आया तो उन्होंने बच्चे खिंच के लिया धक्के बच्चे बड़ी जबरदस्ती स्कूल लिया रहे होंगे मैं लगता हों भी इस तरह का माहौल हो बच्चे लिए भी बच्चा खुशी नाल स्कूल आवे। तो उस वेले असी जो सब तो पहला गीत तुसी कई साल पहला 2013 च वीडियो बनाया सी पंजाबी वर्णमाला का उदों असी स्कूल बच्चा लिए गीत तैयार करिया सी ऊड़ा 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 मां बोली पंजाबी दे नाल रिश्ता साडा ऊड़ा कदे कदे जदों अद्धी छुट्टी होनी जां वेला समां होणा 7 बजे घंटे मेरा स्कूल सी उस वेले बच्चों नूं मैं इस तरह जदों गीत शुरू किए तो मैनूं लग्गिया भी इक क्रियात्मक विधि है जिहड़ी बारे साडे अध्यापक साहिबान भी कहिंदे हुंदे सी ते बच्चे भी खुश होके गाउंदे ने नाले सिखदे ने भी ऊड़ा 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 मैं कल्ला बोलना उहदे नालों बेहतर आ बच्चों नूं विच शामिल करा। जदों उह क्रियात्मक विधि असी इस तरह अपनाई स्कूल दे विच बच्चे शामिल हो गए बच्चों दे नाल असी शामिल हो गए तां जिहड़ा उस दे नाल बच्चों ते असर देखण नूं मिलिया ते जां असी समझदे आं भी सारियां ज्ञान इंद्रियां जदों उस विच शामिल होंदियां ने क्रियात्मक ढंग नाल असी कोई सिक्ख्या दिंदे आं तां उहनूं असी खुशी नाल सिखदे भी हाँ ते उह सानूं कदे भुलदा भी नहीं। बस इस तरह का ही सफर शुरू होया जी क्रियात्मक विधि वाला ते काफी सारे इस तरह के गीत बच्चों लिए उदों लिखे पहला पहला एक होर गल भी मैनूं याद आ जदों मैं शुरू दे विच जॉब दे विच आया तां जिहड़े अपने स्कूलां दे विच कंपीटीशन हुंदे ने बच्चों के उस वेले बच्चों नूं जदों कहना कोई गीत सुनाओ तां बच्चे उह गीत सुनाया करदे सी जिहड़े उहनां दे लैवल दे नहीं हुंदे सी वड्डे वाले गीत बच्चे गाउंदे सी ते उस वेले मैनूं महसूस होया भी आपां नूं उस तरह के गीत बच्चों लई तैयार करने चाहीदे आ जिहड़े बच्चों के गीत होण ते बच्चों नूं लगण भी मेरा गीत आ बच्चों के नाल जुड़े होण फिर वह गीतों के नाल जदों असीं कंपीटीशन जाते जां किते भी जाते जदों बच्चों नूं पोजिशन मिल लगियां ना मिल लगे तो मैनूं लग्या भी इस तरह के गीतों वल ही सानूं अगे काम करना चाहीदा अगे वधना चाहीदा। दोस्तों करमजीत होर ने 200 के करीब जिहड़े आ उह गीत जिहड़े आ उह लिखे भी आ ते पेशकारी भी उन्हां दी कीती आ। इन्हां दे गीतां दा दायरा सिर्फ ते सिर्फ जिहड़ा साडे पाठ पुस्तकां दे नाल जां सिलेबस दे नाल ही जुड़िया नहीं आ बल्कि होर भी बहुत सारिया जिहड़ियां साडियां समाजिक जिम्मेवारियां ने जिवें सर्वपक्षी बच्चे दा विकास आ जां चंगीआं आदतां ने जां ट्रैफिक नाल जुड़े मसले ने जां रुखां नूं लगाउण बारे ने इन्हां दे नाल इन्हां दे जुड़े जिहड़े गीत ने। करमजीत जी जिवें मैं पढ़िया सी 200 दे करीब तुहाडे गीत ने जां साथियां नाल गल कीती आ ते किहड़ा गीत आ जिहड़ा तुहाडा बहुत पसंदीदा जां तुहानूं लगदा कि इत्थे मैनूं बड़ा माण मिलिया जां मेरा हुण तक दा सब तों खूबसूरत गीत सीगा। ਧਾਮੀ ਸਾਹਿਬ ਵੈਸੇ ਤਾਂ ਬਹੁਤ ਸਾਰੇ ਗੀਤਾਂ ਤੇ ਮਾਣ ਮਿਲਿਆ ਵੈਸੇ ਜਿਹੜਾ ਅਸੀਂ ਪਹਿਲਾਂ ਪੰਜਾਬੀ ਵਰਨਮਾਲਾ ਸਭ ਤੋਂ ਪਹਿਲਾਂ ਤੁਹਾਨੂੰ ਮੈਂ ਦੱਸਿਆ ਵੀ ਅਸੀਂ ਤਿਆਰ ਕਰਿਆ ਸੀ ਆਓ ਪੰਜਾਬੀ ਸਿੱਖੀਏ ਪਹਿਲਾਂ ਤਾਂ ਉਸ ਗੀਤ ਦਾ ਹੀ ਰਿਕਾਰਡ ਆ ਵੀ ਮੇਰਾ ਖਿਆਲ ਆ ਪੰਜਾਬੀ ਦਾ ਉਹ ਪਹਿਲਾ ਗੀਤ ਹੋਊਗਾ ਜਿਹੜਾ ਇੰਨਾ ਲੰਬਾ ਗੀਤ ਆ 17 ਮਿੰਟ ਦੇ ਵਿੱਚ ਸਾਰੀ ਵਰਨਮਾਲਾ ਗਾਈ ਆ ਪੰਜਾਬੀ ਵਰਨਮਾਲਾ ਤੇ ਉਸਨੂੰ ਚਲੋ ਅੰਤਰਰਾਸ਼ਟਰੀ ਪੱਧਰ ਤੇ ਤਾਂ ਇਨਾਮ ਮਿਲਿਆ ਹੀ ਮਿਲਿਆ ਅਮੈਰੀਕਨ ਇੰਡੀਆ ਫਾਊਂਡੇਸ਼ਨ ਵੱਲੋਂ ਪਹਿਲਾਂ ਨਾਮ ਮਿਲਿਆ ਸੀ 35,000 ਰੁਪਇਆ ਵੀ ਉਸ ਵੇਲੇ ਸਾਨੂੰ ਮਿਲਿਆ ਸੀ ਤੇ ਇਸ ਤੋਂ ਬਿਨਾਂ ਉਸ ਗੀਤ ਲਈ ਉਸ ਗੀਤ ਨੂੰ ਮੇਰਾ ਖਿਆਲ ਆ ਵੀ ਬਹੁਤ ਸਾਰੀਆਂ ਸਿੱਖਿਆ ਸੰਸਥਾਵਾਂ ਸਾਡੇ ਦੇਸ਼ ਦੀਆਂ ਨਹੀਂ ਵਿਦੇਸ਼ਾਂ ਵਿੱਚ ਬਹੁਤ ਸਾਰੇ ਥਾਵਾਂ ਤੇ ਉਹ ਗੀਤ ਦਿਖਾਇਆ ਜਾਂਦਾ ਰਿਹਾ ਤੇ ਹੁਣ ਵੀ ਦਿਖਾਇਆ ਜਾਂਦਾ ਜੀ ਤੇ ਇਸ ਤਰ੍ਹਾਂ ਕਾਫੀ ਗੀਤ ਨੇ ਮੈਨੂੰ ਲੱਗਦਾ ਵੀ ਇੱਕ ਲਿਖਣ ਵਾਲੇ ਲਈ ਤਾਂ ਹਰ ਗੀਤ ਪਿਆਰਾ ਹੁੰਦਾ ਹਨਾ ਤੇ ਮੈਨੂੰ ਕਾਫੀ ਗੀਤ ਇਸ ਤਰ੍ਹਾਂ ਦੇ ਪਿਆਰੇ ਲੱਗਦੇ ਨੇ ਜਿਹੜੇ ਗੀਤਾਂ ਦੇ ਨਾਲ ਮੈਨੂੰ ਬਹੁਤ ਸਾਰਾ ਬੱਚਿਆਂ ਵੱਲੋਂ ਪਿਆਰ ਮਿਲਦਾ ਵੱਡਿਆਂ ਵੱਲੋਂ ਪਿਆਰ ਮਿਲਦਾ ਜੀ। ਇੱਥੇ ਕੋਈ ਗੀਤ ਸਾਡੇ ਦੋਸਤਾਂ ਨਾਲ ਵੀ ਜ਼ਰੂਰ ਸਾਂਝਾ ਕਰੋ ਤੇ ਬੜਾ ਚੰਗਾ ਲੱਗੇਗਾ। ਹਾਂਜੀ ਮੈਂ ਇੱਕ ਗੀਤ ਪਹਿਲਾਂ ਬੱਚਿਆਂ ਬਾਰੇ ਤੁਹਾਡੇ ਨਾਲ ਸਾਂਝਾ ਕਰਦਾ ਜੀ। ਏ ਬੱਚੇ ਫੁੱਲ ਗੁਲਾਬ ਜਹੇ ਕਿਸੇ ਸਾਂਭਣ ਜੋਗ ਕਿਤਾਬ ਜਹੇ ਏ ਬੱਚੇ ਫੁੱਲ ਗੁਲਾਬ ਜਹੇ ਕਿਸੇ ਸਾਂਭਣ ਜੋਗ ਕਿਤਾਬ ਜਹੇ ਸੁਰਤਾਲ ਚ ਵੱਜਦੇ ਰਾਗ ਜਹੇ ਸੁਰਤਾਲ ਚ ਵੱਜਦੇ ਰਾਗ ਜਹੇ ਜਦ ਚਾਅ ਨਾਲ ਪੜਦੇ ਨੇ ਬੜੇ ਸੋਹਣੇ ਲੱਗਦੇ ਨੇ ਜਦ ਪੈਨਸਲ ਫੜਦੇ ਨੇ ਬੜੇ ਸੋਹਣੇ ਲੱਗਦੇ ਨੇ ਬੜੇ ਪਿਆਰੇ ਲੱਗਦੇ ਨੇ ਭੱਜ ਭੱਜ ਕੇ ਸਕੂਲੇ ਆਉਂਦੇ ਨੇ ਨਿਤ ਸ਼ਬਦ ਸਵੇਰੇ ਗਾਉਂਦੇ ਨੇ ਭੱਜ ਭੱਜ ਕੇ ਸਕੂਲੇ ਆਉਂਦੇ ਨੇ ਨਿਤ ਸ਼ਬਦ ਸਵੇਰੇ ਗਾਉਂਦੇ ਨੇ ਜਦ ਲਾਈਨ ਚ ਖੜਦੇ ਨੇ ਬੜੇ ਸੋਹਣੇ ਲੱਗਦੇ ਨੇ ਜਦ ਚਾਹ ਨਾਲ ਪੜਦੇ ਨੇ ਬੜੇ ਸੋਹਣੇ ਲੱਗਦੇ ਨੇ ਬੜੇ ਪਿਆਰੇ ਲੱਗਦੇ ਨੇ
रान में मेहनत लभ देने अगे ही अगे वध देने उची मंजिल चढ़ देने बड़े सोने लग देने जद पेंसल फड़ देने बड़े सोने लग देने इना बन के कुछ दिखाना है हर नेरा दूर पजोना है हर नेरा दूर पजोना है चन तारे फड़ देने बड़े सोने लग देने जद लाइन च खड़ देने बड़े सोने लग देने बड़े प्यारे लग देने। बहुत खूब जी, बहुत खूब करमजीत जी। करमजीत जी, तुहाडे गीत लगभग सारे ही पंजाब दे की बार भी अध्यापक साहबाना दे ते बच्चियां दीआं जुबानां ते ने। मैनूं पता कि पिछले दिनी तुहाडा इक गीत जिहड़ा पंजाब जिहड़ी स्कूल एजुकेशन डिपार्टमेंट दी एक्टिविटी पेज ते भी बड़ा चिर रहा और उन्नू भी बड़ा माण मिलिया है, ते उह गीत ते दो शब्द जां दो सतरां साडे नाल जरूर सांझे करो जरा। हाँ जी हाँ जी, वह गीत मनजिंदर रूपर जी भी अपने नाल ने मैम होर का भी वेद काफ़ी योगदान है, इन्होंने काफ़ी बच्चों दियाँ इन्होंने स्कूल दियाँ बहुत सोहनिया उस एक्टिविटीज मैंने दतिया। वो गीत हैगा जी, किन्ने सोने स्कूल ने सरकारी बई कमाल उत्तम टीचर बंड देने जेड़े उच्चे के आल किन्ने सोने स्कूल ने सरकारी बई कमाल उत्तम टीचर बंड देने जेड़े उच्चे ख्याल कंधा सजियां सजियां ने वाला वर्क दे नाल किन्ने सोने। सो ये तामी साहब तुसी रिकॉर्ड होया नहीं सुने हैं, सो तुसी दो लाइनें कहियां सी, वैसे तो गीत बड़ा जी है ये गीत सी। मेरा कहना हुण भी जदों दाखलियां दी जो हुण साडा अपने स्कूलों वालों प्रोग्राम किए गए ने उस वेले भी सारे स्कूलों वालों काफी स्कूलों वालों इस गीत नूं फोटोआं ला के जां इस तरह सुना के साडे बच्चों की गिनती वधाउण लई बच्चों स्कूल वल लियाउण लई इह गीत नूं साडे सिक्ख्या विभाग वालों भी बहुत प्यार दिता गया ते उन्होंने फेसबुक पर साझा किया। मेरा ख्याल हुण भी जिन्ने गीत भी साझे किए वह सारे गीतों नालों वध इस गीत दे व्यू ने। सो बस इस तरह के गीत ने जी जिहड़े जदों भी सिक्ख्या विभाग वालों जां बहुत खूबसूरत गीत है तुहाडे। करम जी तुसीं इह दस्सो जरूर कि तुसीं बच्चों लई लिखण दा मन क्यों बणिया, जबकि होर बड़े अजिहे विशे ने जां बाल साहित वाले पासे तुसीं क्यों आए? हां जी, मैं सी ओ केड़ा कारण सीगा वड्डा जिहदे करके तुहानूं इधर आउण दा मन बणिया? मेरे ख्याल नाल इक वधिया अध्यापक ही हुंदा जिहड़ा सानूं किसे पासे लै जांदा है ना। मैं पहलां तुहाडे नाल गल करी सी कि साडे जदों असीं ईटीटी करदे सी तां उस वेले साडे अध्यापक सीगे अवतार सिंह सर हुंदे सी, सुखदेव सिंह सर हुंदे सी, उन्होंने वालों जिथे साहित दियां बहुत वधिया गल्लां करियां जांदियां सी, पंजाबी साहित दी गल करिया करदे सी, जिवें असीं कहिंदे आ वी पाठकां दी पंजाबी दे विच बहुत घाट आ जां पंजाबी दे विच उन्ने पाठक नहीं जिन्ने होने चाहीदे, जिवें पंजाबी लोकां ने जिन्नियां जिन्ना साडा साहित अमीर आ पर उन्ने साडे अज दे समें जां पहले समें जां कदों भी आपां वेखीए वी उन्ने पाठक नहीं वी, पर जे असीं अपनी जिहड़ियां साहित्यक रुचियां ने जो उन्हां नूं बच्चियां लई असीं लिखण वल लाइए बच्चों लिए गाने वाल लाइए तो मैं लगता भी उन्होंने अध्यापकों की सेहत सदका शायद मेरे मन चो गल बैठ गई हो। दूसरा मैं लगता हों भी ये कुदरत वालों ही हों भी जिमें बच्चों मिल के गाँव बच्चों मैनू प्यार आ बच्चों के नाल काफ़ी गल्ह होंगे ने। मेरा ख्याल वो सारिया गल् ही रल मिल के मैं लग्या भी बच्चों लिए लिखना चाहिए बच्चों लिए गाँवना चाहिए, तो बस इस तरह ही सफर चल रहा जी। ਜਿਵੇਂ ਤੁਸੀਂ ਆਡੀਓ ਗੀਤ ਵੀ ਬਣਾਏ ਨੇ ਵੀਡੀਓ ਗੀਤ ਵੀ ਬਣਾਏ ਨੇ, ਬਾਕੀ ਦੇ ਗੀਤ ਜਿਹੜੇ ਆਮ ਅਦਾਕਾਰ ਜਿਹੜੇ ਆ ਸ਼ੂਟ ਕਰਦੇ ਨੇ ਜਾਂ ਜਿਹਨਾਂ ਕੋਲ ਅਦਾਕਾਰੀ ਹੁੰਦੀ ਆ, ਤੇ ਬੱਚਿਆਂ ਕੋਲ ਜਦੋਂ ਤੁਸੀਂ ਇਹ ਗੀਤ ਰਿਕਾਰਡ ਕਰਵਾਉਂਦੇ ਹੋ ਜਾਂ ਬੱਚਿਆਂ ਨੂੰ ਵਿੱਚ ਸ਼ਾਮਿਲ ਕਰਦੇ ਹੋ ਉਸ ਸਮੇਂ ਕਿਹੋ ਜਿਹੀਆਂ ਚੁਣੌਤੀਆਂ ਤੁਹਾਨੂੰ ਆਉਂਦੀਆਂ ਨੇ ਜਾਂ ਮੁਸ਼ਕਲਾਂ ਆਉਂਦੀਆਂ ਨੇ? ਉਹ ਚੁਣੌਤੀਆਂ ਵਧੀਆ ਤੁਹਾਡਾ ਸਵਾਲ ਆ ਧਾਮੀ ਸਾਹਿਬ। ਜਿਵੇਂ ਮੈਂ ਬੱਚਿਆਂ ਲਈ ਗਾਉਂਦਾ ਤੇ ਉਸ ਵੇਲੇ ਮੈਨੂੰ ਕਾਫ਼ੀ ਔਫਰ ਦੂਸਰੇ ਗੀਤਾਂ ਲਈ ਵੀ ਆਉਂਦੀਆਂ ਨੇ ਨਾਲ ਨਾਲ, ਉਹਨਾਂ ਗੀਤਾਂ ਲਈ ਨਾਲ ਨਾਲ ਪੈਸਾ ਵੀ ਆਉਂਦਾ ਵੀ ਤੁਸੀਂ ਇਸ ਤਰ੍ਹਾਂ ਦਾ ਗੀਤ ਗਾਓ ਜਿਹੜੇ ਜਿਵੇਂ ਉਹਨਾਂ ਨੂੰ ਕਿਹਾ ਜਾਂਦਾ ਵੇਖਣ ਵਾਲੇ ਗੀਤ ਨੱਚ ਲਓ ਟੱਪ ਲਓ ਵਾਲੇ ਗੀਤ, ਤੇ ਉਹ ਜਦੋਂ ਵੇਖਦਾ ਮੈਂ ਉਹ ਸ਼ਬਦ ਇੱਕ ਅਧਿਆਪਕ ਵਜੋਂ ਮੇਰੇ ਮੇਜ਼ ਤੇ ਹੁੰਦੇ ਨਹੀਂ, ਉਹ ਸ਼ਬਦ ਇੱਕ ਅਧਿਆਪਕ ਵਜੋਂ ਜੋ ਸ਼ਬਦ ਹੋਣੇ ਚਾਹੀਦੇ ਆ ਜਿਹਨਾਂ ਨਾਲ ਕਿਸੇ ਨੂੰ ਕੋਈ ਸੇਧ ਮਿਲੇ,
ਤਾਂ ਉਹਨਾਂ ਲਈ ਤਾਂ ਮੈਨੂੰ ਲੱਗਦਾ ਹੁੰਦਾ ਵੀ ਪੈਸਾ ਵੀ ਹੈ ਮਾਰਕੀਟ ਦੇ ਵਿੱਚ ਤੇ ਉਧਰੋਂ ਮਿਲਦਾ ਵੀ ਆ ਤੇ ਲੋਕੀ ਉਹਨਾਂ ਦੇ ਉਹਨਾਂ ਲਈ ਪੈਸਾ ਲਾਉਂਦੇ ਵੀ ਉਹਨਾਂ ਗੀਤਾਂ ਦੇ। ਬਾਲ ਸਾਹਿਤ ਲਈ ਮੈਨੂੰ ਲੱਗਦਾ ਹੁੰਦਾ ਵੀ ਕੁਝ ਕੁ ਜ਼ਰੂਰ ਹੁੰਦੇ ਨੇ ਸਾਡੇ ਸਹਿਯੋਗੀ, ਜਿਵੇਂ ਤੁਹਾਨੂੰ ਦੱਸਿਆ ਵੀ ਪਹਿਲਾ ਗੀਤ ਅਸੀਂ ਕਰਿਆ ਸੀ ਉਹਦੇ ਲਈ ਸਾਨੂੰ ਸਹਿਯੋਗ ਮਿਲਿਆ, ਹੁਣ ਵੀ ਅਸੀਂ ਗੀਤ ਕਰਦੇ ਹਾਂ ਸਹਿਯੋਗ ਤਾਂ ਮਿਲਦਾ, ਪਰ ਵੱਡੀ ਚੁਣੌਤੀ ਇਹੀ ਹੁੰਦੀ ਆ ਜਿਵੇਂ ਅੱਜ ਦੇ ਸਮੇਂ 'ਚ ਅਸੀਂ ਉਹਨਾਂ ਗੀਤਾਂ ਦਾ ਮੁਕਾਬਲਾ ਕਰਨਾ ਹੋਵੇ ਰਿਕਾਰਡਿੰਗ ਵਜੋਂ ਵੀਡੀਓ ਵਜੋਂ ਜਾਂ ਅੱਜ ਦੇ ਸਮੇਂ ਜਿਵੇਂ ਸਾਡੀਆਂ ਪੰਜਾਬੀ ਜਾਂ ਹਿੰਦੀ ਫਿਲਮਾਂ ਜਦੋਂ ਆਉਂਦੀਆਂ ਨੇ ਸਾਡਾ ਬੱਚਾ ਜ਼ਿਆਦਾਤਰ ਉਹਨਾਂ ਨੂੰ ਵੇਖਦਾ ਸਕਰੀਨ 'ਤੇ, ਉਹ ਚਾਹੁੰਦਾ ਵੀ ਜਿਹੜਾ ਗੀਤ ਉਹਨਾਂ ਲਈ ਇਹ ਗੀਤ ਬਣਦਾ ਤਾਂ ਇਹਦਾ ਵੀ ਲੈਵਲ ਚਾਹੇ ਉਹ ਆਪਣੇ ਵੀਡੀਓਗ੍ਰਾਫੀ ਵੱਲੋਂ ਚਾਹੇ ਆਡੀਓ ਵੱਲੋਂ ਉੱਥੋਂ ਤੱਕ ਹੋਵੇ। ਇਹ ਚੁਣੌਤੀਆਂ ਨੇ ਸਾਡੇ ਲਈ ਵੀ ਜੇ ਉਨਾ ਹੀ ਖਰਚਾ ਇਹਨਾਂ ਗੀਤਾਂ ਤੇ ਕਰਿਆ ਜਾਵੇ ਤਾਂ ਜਿਹੜੀ ਅਸੀਂ ਗੱਲ ਕਰਦੇ ਹਾਂ ਵੀ ਬੱਚਿਆਂ ਨੂੰ ਇੱਕ ਸਾਹਿਤਕ ਚੇਤ ਪਿਲਾਉਣ ਦੀ, ਚੰਗੇ ਸ਼ਬਦ ਸੁਣਾਉਣ ਦੀ, ਚੰਗੇ ਗੀਤ ਸੁਣਾਉਣ ਦੀ, ਤਾਂ ਇੱਦਾਂ ਦੀਆਂ ਬਹੁਤ ਸਾਰੀਆਂ ਚੁਣੌਤੀਆਂ ਨੇ ਫਿਰ ਚੈਨਲਾਂ ਤੇ ਦਿਖਾਉਣ ਦੀਆਂ, ਜਿਵੇਂ ਉਹ ਬੱਚਾ ਵਾਰ ਵਾਰ ਚੈਨਲਾਂ ਤੇ ਉਹਨਾਂ ਗੀਤਾਂ ਨੂੰ ਵੇਖਦਾ ਤੇ ਜੇ ਉਹ ਇਹਨਾਂ ਗੀਤਾਂ ਨੂੰ ਵੀ ਵੇਖੇ ਤਾਂ ਇਹ ਚੀਜ਼ਾਂ ਦੀਆਂ ਇਹਨਾਂ ਨੂੰ ਮੈਂ ਚੁਣੌਤੀਆਂ ਮੰਨਦਾ ਵੀ ਇਹਨਾਂ ਗੀਤਾਂ ਦਾ ਵੀ ਉਸੇ ਤਰ੍ਹਾਂ ਪ੍ਰਚਾਰ ਹੋਣ ਦੀ ਲੋੜ ਆ। ਬੇਸ਼ੱਕ ਸਾਡਾ ਸਿੱਖਿਆ ਵਿਭਾਗ ਜਾਂ ਤੁਹਾਡੇ ਵਰਗੇ ਸੁਹਿਰਦ ਅਧਿਆਪਕ ਸਾਹਿਬਾਨ, ਤੁਹਾਡੇ ਵਰਗੇ ਸੱਜਣ ਇਹਨਾਂ ਗੀਤਾਂ ਲਈ ਬਹੁਤ ਯਤਨ ਕਰਦੇ ਨੇ, ਬੇਸ਼ੱਕ ਇਹ ਯਤਨ ਛੋਟੇ ਨਹੀਂ ਆ, ਪਰ ਉਸ ਵੱਡੇ ਜੋ ਇੱਕ ਸਾਡਾ ਵਪਾਰਕ ਜੋ ਹੈਗਾ ਸਿਸਟਮ ਉਹਦਾ ਮੁਕਾਬਲਾ ਕਰਨ ਲਈ ਮੈਨੂੰ ਲੱਗਦਾ ਹੁੰਦਾ ਵੀ ਸਾਡੇ ਲਈ ਇੱਕ ਚੁਣੌਤੀ ਆ, ਇਹਨੂੰ ਵੀ ਮੈਂ ਚੁਣੌਤੀ ਮੰਨਦਾ। ਸੋ ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਚੁਣੌਤੀਆਂ ਨੇ ਤੇ ਜਿਹਨਾਂ ਨਾਲ ਅਸੀਂ ਜੂਝਦੇ ਹੋਏ ਕੰਮ ਕਰਦੇ ਜਾ ਰਹੇ ਹਾਂ। ਤੁਹਾਡੀਆਂ ਮਤਲਬ ਹੁਣ ਤੱਕ ਬਾਲ ਸਾਹਿਤ ਨਾਲ ਜੁੜੀਆਂ ਕਿੰਨੀਆਂ ਪੁਸਤਕਾਂ ਪ੍ਰਕਾਸ਼ਿਤ ਹੋ ਚੁੱਕੀਆਂ ਨੇ? ਹਾਂਜੀ, ਮੇਰੀਆਂ ਹੁਣ ਤੱਕ 12 ਪੁਸਤਕਾਂ ਆ ਚੁੱਕੀਆਂ ਜੀ, ਜਿਨ੍ਹਾਂ ਵਿੱਚ ਬਾਲ ਗੀਤ, ਬਾਲ ਕਹਾਣੀਆਂ, ਬਾਲ ਨਾਟਕ। ਠੀਕ ਹੈ। ਤੇ ਪਹਿਲੀ ਪੁਸਤਕ ਸੀਗੀ ਮੇਰੀ ਛੱਡ ਕੇ ਸਕੂਲ ਮੈਨੂੰ ਆ 2005 ਦੇ ਵਿੱਚ ਪਹਿਲੀ ਪੁਸਤਕ ਸੀਗੀ ਮੇਰੀ ਬੱਚਿਆਂ ਦੇ ਗੀਤਾਂ ਦੀ, ਜਿਹਦੇ ਤੇ ਮੈਨੂੰ ਸਰਵੋਤਮ ਬਾਲ ਸਾਹਿਤ ਪੁਰਸਕਾਰ ਮਿਲਿਆ ਸੀ ਜੀ ਉਕਤਾਬ ਦੇ ਉੱਤੇ। ਮੁਕਾਬਲੇ ਜਿੱਤੇ ਨੇ, ਜ਼ਿਲ੍ਹਾ ਪੱਧਰ ਤੱਕ ਜਿੱਤੇ ਨੇ, ਉਹ ਸਾਰੇ ਨਾਟਕ ਫਿਰ ਇਕੱਠੇ ਕਰਕੇ ਉਹਨਾਂ ਨੂੰ ਕਿਤਾਬਾਂ ਦਾ ਰੂਪ ਦਿੱਤਾ, ਉਹ ਨਾਟਕਾਂ ਦੀਆਂ ਕਿਤਾਬਾਂ ਨੇ ਤੇ ਕੁੱਝ ਕਹਾਣੀਆਂ ਦੀਆਂ ਕਿਤਾਬਾਂ ਨੇ। ਤੁਹਾਨੂੰ ਸਾਹਿਤ ਅਕਾਦਮੀ ਦਾ ਪੁਰਸਕਾਰ ਪ੍ਰਾਪਤ ਹੈ, ਤੁਹਾਨੂੰ ਪੰਜਾਬ ਅਧਿਆਪਕ ਪੁਰਸਕਾਰ ਜਿਹੜਾ ਸਟੇਟ ਅਵਾਰਡ ਉਹ ਵੀ ਮਿਲਿਆ, ਤੁਹਾਨੂੰ ਨੈਸ਼ਨਲ ਅਵਾਰਡ ਵੀ ਪ੍ਰਾਪਤ ਹੋਇਆ। ਇਹ ਪਹਿਲਾਂ ਵੀ ਮਿਲਿਆ ਤੁਹਾਨੂੰ 2009 ਦੇ ਵਿੱਚ ਪੰਜਾਬ ਸਰਕਾਰ ਵੱਲੋਂ ਤੇ 2013 ਵਿੱਚ ਭਾਰਤ ਸਰਕਾਰ ਵੱਲੋਂ, ਹਨਾ। ਤੇ ਜਦੋਂ ਇਹ ਤੁਹਾਨੂੰ ਇਹ ਅਵਾਰਡ ਮਿਲੇ ਸੀਗੇ, ਉਸ ਤੋਂ ਕਿਸ ਤਰ੍ਹਾਂ ਦਾ ਮਹਿਸੂਸ ਹੋਇਆ ਸੀ, ਜਾਂ ਜਦੋਂ ਤੁਸੀਂ ਆਪਣੇ ਬੱਚਿਆਂ ਕੋਲ ਗਏ ਸੀਗੇ, ਜਦੋਂ ਜਿਹਨਾਂ ਨੂੰ ਤੁਸੀਂ ਸ਼ਾਮਿਲ ਕਰਦੇ ਸੀ ਗੀਤਾਂ ਦੇ ਵਿੱਚ, ਉਸ ਸਮੇਂ ਉਹਨਾਂ ਦੇ ਹਾਵ ਭਾਵ ਜਾਂ ਉਹਨਾਂ ਦਾ ਅਹਿਸਾਸ ਕਿਹੋ ਜਿਹੇ ਸੀਗੇ? ਤਾਂ ਵੀ ਜਦੋਂ ਧਾਮੀ ਸਾਹਿਬ ਤੁਹਾਨੂੰ ਮਾਣ ਸਤਿਕਾਰ ਮਿਲਦਾ ਤਾਂ ਇੱਕ ਮਤਲਬ ਇੱਕ ਵੱਖਰੀ ਖੁਸ਼ੀ ਹੁੰਦੀ ਆ, ਹਨਾ, ਹਰ ਗੱਲ ਦੀ ਵੀ ਤੁਹਾਡੇ ਕੰਮ ਨੂੰ ਮਾਣ ਸਤਿਕਾਰ ਤੋਂ ਵੱਡੀ ਗੱਲ ਹੁੰਦੀ ਵੀ ਤੁਹਾਡਾ ਕੰਮ ਪ੍ਰਵਾਨ ਹੋ ਰਿਹਾ, ਕੰਮ ਤੁਹਾਡਾ ਪ੍ਰਵਾਨ ਕੀਤਾ ਜਾ ਰਿਹਾ। ਉਸ ਵੇਲੇ ਉਹਨਾਂ ਜਿਵੇਂ ਸਾਨੂੰ ਆਓ ਪੰਜਾਬੀ ਸਿੱਖੀ ਦਾ ਜਦੋਂ ਸਾਨੂੰ ਲੱਗਿਆ ਵੀ ਸਾਨੂੰ ਇਨਾਮ ਮਿਲਿਆ, ਤਾਂ ਜਦੋਂ ਮੈਂ ਬੱਚਿਆਂ ਨੂੰ ਦੱਸਿਆ ਤਾਂ ਬੱਚਿਆਂ ਦੇ ਜਿਹੜੇ ਉਸ ਚਿਹਰੇ ਦੇ ਹਾਵ ਭਾਵ ਸੀ ਜਾਂ ਬੱਚਿਆਂ ਦੀ ਉਹ ਖੁਸ਼ੀ ਸੀ ਜਾਂ ਬੱਚੇ ਉਸ ਤਰ੍ਹਾਂ ਨੱਚ ਰਹੇ ਸੀ ਉਹ ਗੱਲ ਸੁਣ ਕੇ ਵੀ ਸਾਡੇ ਗੀਤ ਨੂੰ ਇਨਾਮ ਮਿਲਿਆ, ਤੇ ਉਹ ਇੱਕ ਵੱਖਰਾ ਅਨੁਭਵ ਜ਼ਰੂਰ ਹੁੰਦਾ। ਪਰ ਇਸ ਦੇ ਨਾਲ ਨਾਲ ਮੈਨੂੰ ਲੱਗਦਾ ਹੁੰਦਾ ਵੀ ਉਸੇ ਵੇਲੇ ਇੱਕ ਜ਼ਿੰਮੇਵਾਰੀ ਲੱਗਦਾ ਹੁੰਦਾ ਵੀ ਹੁਣ ਹੋਰ ਵੱਡੀ ਜ਼ਿੰਮੇਵਾਰੀ ਹੋ ਗਈ, ਸਾਡੀ ਜ਼ਿੰਮੇਵਾਰੀ ਵੱਧ ਗਈ ਆ, ਨਾਲ ਇਹ ਵੀ ਹੁੰਦਾ ਖੁਸ਼ੀ ਤਾਂ ਹੁੰਦੀ ਹੁੰਦੀ ਆ, ਪਰ ਨਾਲ ਨਾਲ ਇਹ ਜ਼ਰੂਰ ਹੁੰਦਾ ਵੀ ਸਾਡੀ ਹੁਣ ਜ਼ਿੰਮੇਵਾਰੀ ਹੋਰ ਵੱਡੀ ਹੋ ਗਈ ਆ। ਉਹ ਚੰਗਾ ਲੱਗਦਾ ਹਰ ਕਿਸੇ ਨੂੰ ਮਾਣ ਮਿਲਦਾ ਵੀ ਤੁਹਾਡੇ ਕੰਮ ਨੂੰ ਮਾਣ ਮਿਲਿਆ, ਵਧੀਆ ਲੱਗਦਾ ਜੀ। ਇੱਕ ਜਿਵੇਂ ਤੁਸੀਂ ਅਧਿਆਪਕ ਵੀ ਹੋ, ਇੱਕ ਸਾਹਿਤਕਾਰ ਵੀ ਹੋ, ਗੀਤਕਾਰ ਵੀ ਹੋ, ਬਹੁਤ ਤੁਸੀਂ ਤੁਹਾਡੇ ਬਹੁਤ ਸਾਰੇ ਜਿਹੜੇ ਆ ਉਹ ਪ੍ਰੋਗਰਾਮ ਰੇਡੀਓ ਟੀਵੀ ਤੇ ਵੀ ਪ੍ਰਸਾਰਿਤ ਹੁੰਦੇ ਨੇ, ਤੁਸੀਂ ਇੱਕ ਤੋਂ ਵੱਧ ਕੰਮਾਂ ਦੇ ਵਿੱਚ ਭਾਗ ਲੈਂਦੇ ਹੋ, ਤੇ ਉਹਦੇ ਨਾਲ ਤੁਹਾਡੇ ਅਧਿਆਪਨ ਤੇ ਕੋਈ ਪ੍ਰਭਾਵ ਪੈਂਦਾ ਹੈ ਜਾਂ ਨਹੀਂ ਪੈਂਦਾ? ਉਹਦੇ ਨਾਲ ਅਧਿਆਪਨ ਮੇਰਾ ਵਧੀਆ ਹੁੰਦਾ, ਪ੍ਰਭਾਵ ਪੈਂਦਾ, ਚੰਗਾ ਪੈਂਦਾ ਜੀ, ਚੰਗਾ। ਮੈਨੂੰ ਲੱਗਦਾ ਜਿੰਨਾ ਤੁਹਾਡੇ ਕੋਲ ਐਕਸਪੀਰੀਅੰਸ ਆ, ਜਿੰਨਾ ਤੁਹਾਡੇ ਕੋਲ ਤਜਰਬਾ ਵੱਧਦਾ ਜਾਂਦਾ, ਤੁਸੀਂ ਇੱਕ ਇੱਕ ਵਾਰ ਬੱਚੇ ਨੂੰ ਕਿਤਾਬ ਤੋਂ ਹੀ ਦੇਖ ਕੇ ਗੱਲ ਸਿਖਾ ਸਕਦੇ ਹੋ, ਹਨਾ। ਇੱਕ ਗੱਲ ਤੁਸੀਂ ਬੱਚੇ ਨੂੰ 10 ਮਿੰਟਾਂ ਦੇ ਵਿੱਚ ਸਾਰੀ ਦੁਨੀਆਂ ਦੀ ਦੱਸ ਸਕਦੇ ਹੋ। ਗੱਲ ਇਹੀ ਆ ਵੀ ਜਿੱਥੇ ਸਾਡੇ ਡਾਕਟਰ ਕੁਲਦੀਪ ਸਿੰਘ ਦੀਪ ਹੋਣੀ ਪੜ੍ਹਾ ਰਹੇ ਹੋਣ ਜਾਂ ਧਾਮੀ ਸਾਹਿਬ ਪੜ੍ਹਾ ਰਹੇ ਹੋਣ ਜਾਂ ਇਸ ਤਰ੍ਹਾਂ ਦਾ ਜਿਹੜਾ ਕਿਰਿਆਤਮਕ ਅਧਿਆਪਕ ਪੜ੍ਹਾ ਰਿਹਾ ਹੋਵੇ, ਮੇਰਾ ਖਿਆਲ ਆ ਵੀ ਉਹਦਾ ਪੜ੍ਹਾਉਣਾ ਤੇ ਇੱਕ ਉਸ ਅਧਿਆਪਕ ਦਾ ਪੜ੍ਹਾਉਣਾ ਜਿਹੜਾ ਕਿਤਾਬ ਤੋਂ ਦੇਖ ਕੇ ਪੜ੍ਹਾ ਰਿਹਾ, ਬਸ ਇਹੀ ਫਰਕ ਹੁੰਦਾ। ਤੇ ਮੈਨੂੰ ਲੱਗਦਾ ਸਾਡਾ ਅਧਿਆਪਨ ਇਹਦੇ ਨਾਲ ਵਧੀਆ ਹੁੰਦਾ, ਚੰਗਾ ਹੁੰਦਾ। ਅਸੀਂ ਬੱਚੇ ਦੇ ਤੇ ਆਪਣੇ ਵਿੱਚ ਜੋ ਦੂਰੀ ਆ ਉਹ ਤਾਂ ਮੁੱਕਦੀ ਮੁੱਕਦੀ ਆ, ਮੇਰਾ ਖਿਆਲ ਇੰਨਾ ਕੁਛ ਬੱਚੇ ਨੂੰ ਆਪਾਂ ਦੱਸ ਜਾਂਦੇ ਹਾਂ ਤੇ ਜਿਹੜਾ ਕਿਤੇ ਕਿਤਾਬ ਚ ਨਹੀਂ ਹੁੰਦਾ, ਹਨਾ। ਤੇ ਵਧੀਆ ਹੁੰਦਾ ਉਹਦੇ ਨਾਲ ਅਧਿਆਪਨ ਸਾਡਾ, ਚੰਗਾ ਲੱਗਦਾ, ਵਧੀਆ ਹੁੰਦਾ ਜੀ। ਤੇ ਜਦੋਂ ਤੁਸੀਂ ਬੱਚਿਆਂ ਨੂੰ ਨਾਲ ਲੈ ਕੇ ਸ਼ੂਟ ਕਰਦੇ ਹੋ, ਤੁਹਾਡੇ ਉਹ ਬੱਚੇ ਉਹਦਾ ਹਿੱਸਾ ਬਣਦੇ ਨੇ ਗੀਤਾਂ ਦਾ, ਤੇ ਜਦੋਂ ਉਹ ਉਹਨਾਂ ਨੂੰ ਗੀਤਾਂ ਨੂੰ ਦੇਖਦੇ ਨੇ,
ਤੇ ਬਾਕੀ ਦੇ ਜਿਹੜੇ ਬੱਚੇ ਹੋਰ ਕਲਾਸਾਂ ਦੇ ਜਾਂ ਲਾਗੇ ਬੰਨੇ ਦੇ ਸਕੂਲਾਂ ਦੇ ਜਿਹੜੇ ਹੁੰਦੇ ਨੇ ਬੱਚੇ, ਉਹਨਾਂ ਦੀ ਪ੍ਰਤੀਕਿਰਿਆ ਕੀ ਹੁੰਦੀ ਆ, ਕਿਉਂ ਵੀ ਤੁਹਾਡੇ ਕੋਲ ਆਉਂਦੇ ਆ, ਸਰ ਸਾਨੂੰ ਵੀ ਸ਼ਾਮਿਲ ਕਰੋ ਜਾਂ ਸਾਨੂੰ ਵੀ ਇਸ ਪਾਸੇ ਲਗਾਓ, ਕਦੀ ਇੰਜ ਤਾਂ ਹੋਇਆ? ਬਹੁਤ ਜ਼ਿਆਦਾ ਹੋਇਆ ਜੀ, ਜਿਹੜੇ ਬੱਚੇ ਕਈ ਵਾਰੀ ਹੁਣ ਜਿਵੇਂ ਇੱਕ ਗੀਤ ਦੇ ਵਿੱਚ ਅਸੀਂ 10 ਬੱਚੇ ਕਰਨੇ ਆ ਜਾਂ ਅਸੀਂ ਇੱਕ ਨਾਟਕ ਦੇ ਵਿੱਚ 7-8 ਕਰਨੇ ਆ, ਕਈ ਵਾਰ ਬੱਚੇ ਸਾਨੂੰ ਸਾਰਿਆਂ ਨੂੰ ਨਹੀਂ ਵੀ ਸ਼ਾਮਿਲ ਕਰ ਹੁੰਦਾ, ਫਿਰ ਉਹਨਾਂ ਨੂੰ ਕਿਸੇ ਹੋਰ ਗਰੁੱਪ ਗੀਤ ਪਾ ਕੇ ਚਲੋ ਅਸੀਂ ਸੰਤੁਸ਼ਟ ਤੌਰ ਬੱਚਿਆਂ ਨੂੰ ਕਰਨਾ ਹੀ ਹੁੰਦਾ। ਤੇ ਪਰ ਉਹਦੇ ਨਾਲ ਇਸ ਤਰ੍ਹਾਂ ਵੀ ਬੱਚਿਆਂ ਨੂੰ ਝਿਟਕ ਲੱਗ ਜਾਂਦੀ ਆ, ਬਹੁਤ ਸਾਰੇ ਬੱਚੇ ਸਾਡੇ ਸਕੂਲ ਦੇ ਵਿੱਚ ਇਸ ਕਰਕੇ ਦਾਖਲਾ ਲੈਂਦੇ ਨੇ ਵੀ ਅਸੀਂ ਵੀਡੀਓ 'ਚ ਆਵਾਂਗੇ, ਅਸੀਂ ਨਾਟਕ ਦੇ ਵਿੱਚ ਆਵਾਂਗੇ, ਅਸੀਂ ਅੱਗੇ ਜਾਵਾਂਗੇ, ਕਿਉਂਕਿ ਮੇਰਾ ਖਿਆਲ ਆ ਸਾਡਾ ਹੀ ਸਰਕਾਰੀ ਸਕੂਲ ਹੋਣਾ ਜਿਹੜੇ ਸਕੂਲ ਦੇ ਬੱਚੇ ਜਦੋਂ ਅਸੀਂ ਪਹਿਲਾਂ ਹੁਣ ਤਾਂ ਲੋਕਡਾਊਨ ਤੋਂ ਪਹਿਲਾਂ ਸਾਡੇ ਨਾ ਸਕੂਲ ਦੇ ਬੱਚੇ ਬੰਗਲੌਰ ਕਲਕੱਤਾ ਮੇਰਾ ਖਿਆਲ ਆ ਸਾਰਾ ਇੰਡੀਆ ਘੁੰਮਿਆ ਸਾਡੇ ਸਕੂਲ ਦੇ ਬੱਚਿਆਂ ਨੇ ਇਸ ਕਲਾ ਦੇ ਸਿਰ ਤੇ, ਦੂਰਦਰਸ਼ਨ ਤੇ, ਰੇਡੀਓ ਤੇ ਬਹੁਤ ਸਾਰੀਆਂ ਥਾਵਾਂ ਤੇ ਸਾਡੇ ਬੱਚਿਆਂ ਨੂੰ ਜਾਣ ਦਾ ਮੌਕਾ ਮਿਲਦਾ। ਤੇ ਹੋਰ ਬੱਚਿਆਂ ਦਾ ਵੀ, ਹਰੇਕ ਬੱਚੇ ਦੇ ਅੰਦਰ ਕਲਾ ਹੁੰਦੀ ਆ, ਹਰ ਬੱਚਾ ਚਾਹੁੰਦਾ ਕਿ ਮੈਨੂੰ ਸਟੇਜ ਤੇ ਆਉਣ ਦਾ ਮੌਕਾ ਮਿਲੇ, ਮੈਨੂੰ ਬੋਲਣ ਦਾ ਮੌਕਾ ਮਿਲੇ। ਇਸ ਤਰ੍ਹਾਂ ਬੱਚੇ ਜਦੋਂ ਨਾਟਕ ਤੋਂ ਬਾਅਦ ਜ਼ਿੰਦਗੀ ਦੇ ਵਿੱਚ ਕਿਤੇ ਵੀ ਜਾਂਦੇ ਨੇ, ਗੀਤ ਗਾਉਣ ਵਾਲੇ ਬੱਚੇ ਜਾਂ ਲਿਖਣ ਵਾਲੇ ਜਾਂ ਬੋਲਣ ਵਾਲੇ ਨਾ, ਤੇ ਉਹਨਾਂ ਦਾ ਇੱਕ ਜ਼ਿੰਦਗੀ ਜਿਉਣ ਦਾ ਵੱਖਰਾ ਢੰਗ ਹੁੰਦਾ, ਉਹਨਾਂ ਦਾ ਜ਼ਿੰਦਗੀ ਨੂੰ ਵੇਖਣ ਦਾ ਪਰਖਣ ਦਾ ਨਜ਼ਰੀਆ ਵੱਖਰਾ ਹੁੰਦਾ। ਚਾਹੇ ਉਹ ਵਿਦੇਸ਼ ਵਿੱਚ ਚਲੇ ਗਏ ਨੇ ਬਹੁਤ ਸਾਰੇ ਬੱਚੇ, ਚਾਹੇ ਇੱਧਰ ਕੰਮ ਕਰ ਰਹੇ ਆ, ਤਾਂ ਮੈਨੂੰ ਲੱਗਦਾ ਹੁੰਦਾ ਵੀ ਉਹ ਬੱਚਿਆਂ ਦੀ ਜ਼ਿੰਦਗੀ ਜਿਉਣ ਦਾ ਢੰਗ, ਉਹਨਾਂ ਦਾ ਹੁਨਰ ਉਹਨਾਂ ਕੋਲ ਵੱਖਰਾ ਵਾ। ਸੋ ਇਸ ਤਰ੍ਹਾਂ ਬਹੁਤ ਸਾਰੇ ਬੱਚੇ ਸਾਡੇ ਨਾਲ ਵੱਡੀ ਗਿਣਤੀ ਵਿੱਚ ਜੁੜਦੇ ਨੇ ਜੀ, ਤੇ ਬਸ ਜੁੜ ਰਹੇ ਨੇ, ਸਾਡਾ ਕਾਫਲਾ ਅੱਗੇ ਵੱਧ ਰਿਹਾ ਜੀ। ਜਿਵੇਂ ਕਿ ਆਪਣਾ ਅੱਜ ਦਾ ਵਿਸ਼ਾ ਵੀ ਆ ਕਿਰਿਆਤਮਕ ਰੁਚੀਆਂ ਵੱਲ ਬੱਚਾ ਕਿਵੇਂ ਹੁੰਦਾ, ਤੇ ਜਦੋਂ ਤੁਸੀਂ ਏਦਾਂ ਦੇ ਗੀਤ ਖੁਦ ਲਿਖਦੇ ਵੀ ਹੋ ਤੇ ਉਹਨਾਂ ਦੀ ਪੇਸ਼ਕਾਰੀ ਵੀ ਹੁੰਦੀ ਆ ਔਰ ਉਹ ਆਮ ਲੋਕਾਂ ਤੱਕ ਵੀ ਪਹੁੰਚਦੇ ਨੇ, ਤੇ ਉਹ ਬੱਚੇ ਜਦੋਂ ਆਪਣੇ ਆਪ ਨੂੰ ਦੇਖਦੇ ਨੇ, ਪਹਿਲਾਂ ਤਾਂ ਗੱਲ ਇਹ ਹੋ ਗਈ ਆ ਵੀ ਮਹਿਸੂਸ ਕਿੱਦਾਂ ਦਾ ਕਰਦੇ ਨੇ, ਕਿ ਉਹ ਤੁਹਾਨੂੰ ਆ ਕੇ ਫਿਰ ਕੁੱਝ ਆਈਡੀਆਜ਼ ਵੀ ਦਿੰਦੇ ਨੇ ਕਿ ਸਰ ਆਹ ਗੀਤ ਨੂੰ ਜਾਂ ਆਪਾਂ ਇਸ ਵਿਸ਼ੇ ਬਾਰੇ ਕੋਈ ਗੀਤ ਬਣਾਈਏ ਜਾਂ ਆਹ ਜਿਹੜਾ ਵਿਸ਼ਾ ਇਹਨੂੰ ਛੱਡਿਆ ਗਿਆ ਇਹਦੇ ਬਾਰੇ ਆਪਾਂ ਅਜੇ ਗੱਲ ਨਹੀਂ ਕੀਤੀ, ਕਦੀ ਬੱਚੇ ਕਿਸੇ ਨੇ ਕਦੇ ਆ ਕੇ ਇਸ ਤਰ੍ਹਾਂ ਕੀਤਾ? ਉਹ ਜ਼ਿਆਦਾ ਕਰਦੇ ਨੇ। ਹਾਂਜੀ ਤਾਂ ਮਿਸਾ ਬਹੁਤ ਵਧੀਆ ਗੱਲ ਆ ਤੁਹਾਡੀ ਇਹ। ਜਦੋਂ ਅਸੀਂ ਕੋਈ ਨਾਟਕ ਕਰਦੇ ਹਾਂ ਜਾਂ ਵੀਡੀਓ ਬਣਾਉਂਦੇ ਹਾਂ, ਕਈ ਵਾਰੀ ਨਾ ਸਾਡੇ ਮਨ ਚ ਉਹ ਸੀਨ ਨਹੀਂ ਹੁੰਦਾ ਜਿਹੜਾ ਬੱਚੇ ਦੱਸ ਦਿੰਦੇ ਨੇ ਵੀ ਆਪਾਂ ਸਰ ਆਹ ਸੀਨ ਇੱਦਾਂ ਵੀ ਕਰ ਸਕਦੇ ਹਾਂ। ਨਾਟਕ ਕਰਦੇ ਕਰਦੇ ਵੇਖਿਆ ਵੀ ਕਈ ਵਾਰੀ ਅਸੀਂ ਲਿਖਣ ਵੇਲੇ ਆਪਣਾ ਨਾਟਕ ਲਿਖਣ ਵੇਲੇ ਜਾਂ ਗੀਤ ਲਿਖਣ ਵੇਲੇ ਅਸੀਂ ਇੱਕ ਥਾਂ ਤੇ ਜੇ ਖੜੇ ਹੁੰਦੇ ਹਾਂ, ਬੱਚੇ ਉਸ ਤੋਂ ਜਾ ਕੇ ਅਗਲਾ ਆਈਡੀਆ ਦੇ ਦਿੰਦਾ ਵੀ ਸਾਨੂੰ ਇਸ ਤਰ੍ਹਾਂ ਆਸ ਗੀਤ ਦੇ ਵਿੱਚ ਇਹ ਪਾਤਰ ਨੂੰ ਇਸ ਤਰ੍ਹਾਂ ਪਾ ਲੈਣਾ ਚਾਹੀਦਾ, ਇਹ ਸੀਨ ਇੱਥੋਂ ਫੜ ਲੈਣਾ ਚਾਹੀਦਾ। ਮੈਨੂੰ ਲੱਗਦਾ ਹੁੰਦਾ ਵੀ ਉਹਦੇ ਕਈ ਵਾਰੀ ਗੀਤਾਂ 'ਚ ਨੌ ਸਾਡਾ ਲਿਖਣ ਵਾਲੇ ਦਾ ਜ਼ਰੂਰ ਹੁੰਦਾ, ਪਰ ਤੁਹਾਡੇ ਵਾਲੀ ਗੱਲ ਸਹੀ ਆ ਵੀ ਉਹਦੇ ਵਿੱਚ ਬਹੁਤ ਬਹੁਤ ਵੱਡਾ ਯੋਗਦਾਨ ਉਹਨਾਂ ਬੱਚਿਆਂ ਦਾ, ਉਹਨਾਂ ਕਿਰਿਆਤਮਕ ਬੱਚਿਆਂ ਦਾ ਵੀ ਤੇ ਹੋਰ ਦੇਖਣ ਵਾਲਿਆਂ ਦਾ ਵੀ ਹੁੰਦਾ। ਇਸੇ ਤਰ੍ਹਾਂ ਹੀ ਬੱਚਿਆਂ ਦਾ ਬਹੁਤ ਵੱਡਾ ਯੋਗਦਾਨ ਹੁੰਦਾ। ਬੱਚੇ ਇਹ ਨਹੀਂ ਵੀ ਜੋ ਮੈਂ ਕਹਿਤਾ ਜਾਂ ਜੋ ਅਸੀਂ ਕਹਿਤਾ ਤਾਂ ਬੱਚੇ ਨੇ ਉਸ ਤਰ੍ਹਾਂ ਹੀ ਉਸਨੂੰ ਮੰਨ ਲਿਆ, ਅਗਰ ਉਹਨੂੰ ਲੱਗਦਾ ਵੀ ਇਹਦੇ ਵਿੱਚ ਹੋਰ ਅੱਗੇ ਕੁਛ ਨਾ ਕੁਛ ਵਿਕਾਸ ਹੋ ਸਕਦਾ, ਵਧੀਆ ਗੱਲ ਹੋ ਸਕਦੀ ਆ। ਬਹੁਤ ਸਾਰੀਆਂ ਇਸ ਤਰ੍ਹਾਂ ਦੇ ਸਾਡੇ ਗੀਤਾਂ ਦੀਆਂ ਯਾਦਾਂ ਨੇ ਜਿਹੜੀਆਂ ਕਿ ਬੱਚਿਆਂ ਦੁਆਰਾ ਉਹਨਾਂ ਨੂੰ ਹੋਰ ਤਰਾਸ਼ਿਆ ਗਿਆ, ਹੋਰ ਵਧੀਆ ਬਣਾਇਆ ਗਿਆ। ਜਿਵੇਂ ਤੁਹਾਡਾ ਸੰਬੰਧ ਤਾਂ ਪੰਜਾਬੀ ਅਧਿਆਪਨ ਨਾਲ ਜੁੜਿਆ, ਤੇ ਤੁਹਾਡੇ ਬਾਕੀ ਜਿਹੜੇ ਸਾਥੀ ਸਕੂਲ ਦੇ ਜਾਂ ਤੁਹਾਡੇ ਹੋਰ ਦੋਸਤ ਮਿੱਤਰ, ਉਹ ਤੁਹਾਡੇ ਵੱਲੋਂ ਵੇਖ ਕੇ ਵੀ ਪ੍ਰੇਰਿਤ ਹੁੰਦੇ ਨੇ ਕਿ ਹਾਂ ਇਸ ਤਰ੍ਹਾਂ ਅਸੀਂ ਵੀ ਕਿਰਿਆਤਮਕ ਕਾਰਜ ਕਰਕੇ ਜਾਂ ਕਿਸੇ ਨਾ ਕਿਸੇ ਤਰੀਕੇ ਆਪਣੇ ਵਿਸ਼ੇ ਨੂੰ ਰੌਚਕ ਬਣਾ ਸਕਦੇ ਹਾਂ ਜਾਂ ਪ੍ਰਭਾਵਸ਼ਾਲੀ ਬਣਾ ਸਕਦੇ ਹਾਂ, ਕਦੀ ਇੰਜ ਦਾ ਕੋਈ ਇੱਕ ਤੋਂ ਕਦੀ ਨਜ਼ਰ ਆਇਆ ਇਸ ਤਰ੍ਹਾਂ? ਮੈਨੂੰ ਐਂ ਲੱਗਦਾ ਤਾਂ ਮਿਸਲ ਸਭ ਤੋਂ ਪਹਿਲਾਂ ਅਸੀਂ 2012-13 ਚ ਆਪਣਾ ਵੀਡੀਓ ਗੀਤ ਬਣਾਇਆ ਸੀਗਾ ਉਹ ਪੰਜਾਬੀ ਸਿੱਖੀਏ। ਉਸ ਵੇਲੇ ਮੈਨੂੰ ਲੱਗਦਾ ਆਪਣੇ ਸਿੱਖਿਆ ਵਿਭਾਗ ਵਿੱਚ ਵੀ ਨਹੀਂ ਮੈਨੂੰ ਲੱਗਦਾ ਕੋਈ ਅਜੇ ਆਡੀਓ ਤੇ ਵੀਡੀਓ ਦਾ ਕੰਸੈਪਟ ਸ਼ੁਰੂ ਹੋਇਆ ਸੀ। ਉਸ ਵੇਲੇ ਸਾਡੇ ਸਕੂਲ ਦਾ ਮੈਗਜ਼ੀਨ ਅਸੀਂ 12-13 ਸ਼ੁਰੂ ਕਰ ਲਿਆ ਸੀ। 12-13 ਚ ਤਾਂ ਸੱਚੇ ਸਾਡਾ 4th-5th ਅੰਕ ਆ ਗਿਆ ਸੀ। ਅਸੀਂ ਸਕੂਲ ਦਾ ਮੈਗਜ਼ੀਨ ਉਦੋਂ ਮੇਰੇ ਸਕੂਲ ਮੈਗਜ਼ੀਨ ਬਣਦਾ ਹੁੰਦਾ ਸੀ, ਤੇ ਉਸ ਵੇਲੇ ਆਡੀਓ ਗੀਤ ਵੀ ਨਹੀਂ ਹੁੰਦੇ ਸੀ, ਵੀਡੀਓ ਵੀ ਨਹੀਂ ਹੁੰਦੇ ਸੀ, ਮੈਗਜ਼ੀਨ ਵੀ ਨਹੀਂ ਹੁੰਦਾ ਸੀ, ਕਿਰਿਆਤਮਕ ਨਾਟਕ ਨਹੀਂ ਹੁੰਦੇ ਸੀ। ਮੈਨੂੰ ਲੱਗਦਾ ਜਦੋਂ ਅਸੀਂ ਉਦੋਂ ਜਾਂਦੇ ਸੀ ਕੰਪੀਟੀਸ਼ਨਾਂ 'ਚ ਬਹੁਤ ਘੱਟ ਗਿਣਤੀ 'ਚ ਹੁੰਦੇ ਸੀ, ਤੇ ਹੁਣ ਮੈਨੂੰ ਜਦੋਂ ਮੈਂ ਵੇਖਦਾ ਵੀ ਹਰ ਸਕੂਲ ਦੇ ਵਿੱਚ ਵੀਡੀਓ ਬਣ ਰਹੀ ਆ, ਹਰ ਸਕੂਲ ਦੇ ਵਿੱਚ ਆਡੀਓ ਆ ਰਹੇ ਆ, ਤਾਂ ਸਾਡੇ ਆਲੇ ਦੁਆਲੇ ਬਹੁਤ ਸਾਰੇ ਸਕੂਲਾਂ ਵਿੱਚ ਇਸ ਤਰ੍ਹਾਂ ਦਾ ਕੰਮ ਹੋ ਰਿਹਾ, ਤਾਂ ਮੈਨੂੰ ਲੱਗਦਾ ਵੀ ਸ਼ਾਇਦ ਇਹ ਵਧੀਆ ਗੱਲ ਹੋ ਰਹੀ ਆ। ਤੇ ਮੇਰੇ ਨਾਲ ਦੇ ਬਹੁਤ ਸਾਰੇ ਅਧਿਆਪਕ ਸਾਹਿਬਾਨ ਜਿਨ੍ਹਾਂ ਨੇ ਉਸ ਤੋਂ ਬਾਅਦ ਬਹੁਤ ਸਾਰੇ ਗੀਤ ਬਣਾਏ ਨੇ, ਬਹੁਤ ਸਾਰੇ ਵੀਡੀਓ ਬਣਾਏ ਨੇ, ਤੇ ਮੇਰੇ ਆਪਣੇ ਸਾਥੀਆਂ ਨੇ, ਜਿਵੇਂ ਕਿ ਆਪਾਂ ਉਦੋਂ ਇਕੱਠਿਆਂ ਵੀ ਤਾਂ ਮਿਸਾਲ ਚੰਡੀਗੜ੍ਹ ਜਦੋਂ ਆਪਣੇ ਉਸ ਵੇਲੇ ਆਪਣੀ ਡਿਊਟੀ ਲੱਗਦੀ ਹੁੰਦੀ ਸੀ, ਕਿਰਿਆਤਮਕ ਮਡਿਊਲ ਆਪਾਂ ਬਣਾਉਂਦੇ ਹੁੰਦੇ ਸੀ, ਉਸ ਵੇਲੇ ਇੱਕ ਦੂਜੇ ਤੋਂ ਸਿੱਖਣ ਦਾ ਸਿਖਾਉਣ ਦਾ ਬਹੁਤ ਸਾਰਾ ਮੌਕਾ ਮਿਲਿਆ, ਤੇ ਅੱਜ ਦੇ ਸਮੇਂ ਬਹੁਤ ਸਾਰੇ ਅਧਿਆਪਕ ਸਾਹਿਬਾਨ ਇਸ ਤਰ੍ਹਾਂ ਦਾ ਕੰਮ ਕਰ ਰਹੇ ਆ, ਤੇ ਮੈਨੂੰ ਲੱਗਦਾ ਸ਼ਾਇਦ ਆਪਣਾ ਕਿਤੇ ਨਾ ਕਿਤੇ ਇਸ ਕੰਮ ਦੇ ਵਿੱਚ ਥੋੜਾ ਬਹੁਤਾ ਜ਼ਰੂਰ ਹਿੱਸਾ ਹੈਗਾ, ਜਿਹੜੇ ਕੰਮ ਨੂੰ ਆਪਾਂ ਲੈ ਕੇ ਚੱਲੇ ਸੀ ਤੇ ਉਹ ਕੰਮ ਅੱਜ ਬਹੁਤ ਵੱਡੀ ਪੱਧਰ ਤੇ ਹੋ ਰਿਹਾ, ਤੇ ਸਾਰੇ ਵਿਭਾਗ ਦੇ ਵਿੱਚ ਬਹੁਤ ਸਾਰੇ ਅਧਿਆਪਕ ਸਾਹਿਬਾਨ ਕਰ ਰਹੇ ਆ ਜੀ। ਤੇ ਕਰਮਜੀਤ ਜੀ, ਬਾਲ ਗੀਤ
ਕਿਵੇਂ ਉਹਨਾਂ ਨੂੰ ਪ੍ਰਭਾਵਿਤ ਕਰਦੇ ਨੇ, ਇਹਨਾਂ ਥੋੜਾ ਜਿਹਾ ਸਮਾਨਤਾਵਾਂ ਤੇ ਵੱਖਰਤਾਵਾਂ ਦਾ ਥੋੜਾ ਜਿਹਾ ਸਾਡੇ ਬਾਰੇ ਸਾਨੂੰ ਦੱਸੋ ਥੋੜਾ ਜਿਹਾ। ਹਾਂਜੀ ਧੰਨਵਾਦ। ਜਿਵੇਂ ਸ਼ੁਰੂਆਤੀ ਬੋਲਾਂ ਦੇ ਵਿੱਚ ਡਾਕਟਰ ਸਾਹਿਬ ਨੇ ਗੱਲ ਕਰੀ ਸੀ ਕੁਲਦੀਪ ਸਿੰਘ ਦੀਪ ਜੀ ਹੋਰਾਂ ਨੇ ਕਿ ਪੰਜਾਬੀ ਦੇ ਪੰਜਾਬੀ ਲੋਕਾਂ ਦੇ ਨਾਲ ਗੀਤ ਲੋਰੀ ਤੋਂ ਲੈ ਕੇ ਅੰਤ ਤੱਕ ਜੁੜਿਆ ਹੋਇਆ, ਮਤਲਬ ਗੀਤ ਸਾਡੇ ਨਾਲ ਅਸੀਂ ਚਾਹੇ ਸੌਂਦੇ ਹਾਂ ਚਾਹੇ ਜਾਗਦੇ ਹਾਂ ਉੱਠਦੇ ਹਾਂ ਬਹਿੰਦੇ ਹਾਂ ਨਹਾਉਂਦੇ ਹਾਂ ਖਾਂਦੇ ਹਾਂ ਪੀਂਦੇ ਹਾਂ, ਸਾਡੇ ਕੋਲ ਹਰ ਤਰ੍ਹਾਂ ਦਾ ਗੀਤ ਆ। ਇੱਥੋਂ ਪਤਾ ਲੱਗਦਾ ਵੀ ਗੀਤ ਸਾਡੇ ਨਾਲ ਕਿੰਨਾ ਗਹਿਰਾ ਕਿੱਥੋਂ ਤੱਕ ਜੁੜੇ ਹੋਏ ਨੇ। ਤੇ ਜਿਵੇਂ ਤੁਸੀਂ ਗੱਲ ਕੀਤੀ ਹੈ ਵੀ ਜਿਹੜੇ ਗੀਤ ਅੱਜ ਦੇ ਸਮੇਂ ਚੱਲ ਰਹੇ ਆ, ਜੇਕਰ ਗੀਤਾਂ ਦਾ ਸਾਡੇ ਤੇ ਇੰਨਾ ਅਸਰ ਆ ਜਿਹੜੇ ਜਨਮ ਤੋਂ ਲੈ ਕੇ ਅੰਤ ਤੱਕ ਸਾਡੇ ਨਾਲ ਜੁੜੇ ਹੋਏ ਆ, ਤਾਂ ਸੋਚੋ ਵੀ ਉਹ ਗੀਤ ਜਿਹੜੇ ਅਸੀਂ ਸੁਣਦੇ ਹੋਵਾਂਗੇ ਤੇ ਉਸੇ ਤਰ੍ਹਾਂ ਦਾ ਸਾਡੇ ਤੇ ਅਸਰ ਹੋਣਾ ਤਾਂ ਸੁਭਾਵਿਕ ਆ। ਤੇ ਜੇ ਉਹ ਗੀਤ ਦੇ ਵਿੱਚ ਗੱਲ ਹੋਊਗੀ ਬੰਦੂਕਾਂ ਦੀ, ਤਲਵਾਰਾਂ ਦੀ, ਮਾਰਨ ਦੀ, ਵੱਢਣ ਦੀ, ਕੁੱਟਣ ਦੀ, ਤਾਂ ਉਹ ਸਾਡੇ ਮਨ ਤੇ ਅਸਰ ਕਰੂਗਾ, ਜ਼ਰੂਰ ਕਰੂਗਾ, ਤੇ ਸਾਡੇ ਬੱਚੇ ਤੇ ਉਸ ਤਰ੍ਹਾਂ ਦੀਆਂ ਗੱਲਾਂ ਦਾ ਪ੍ਰਭਾਵ ਪਊਗਾ। ਤੇ ਜੇ ਐਵੇਂ ਅਸੀਂ ਕਈ ਵਾਰ ਸੁਣਦੇ ਹੁੰਦੇ ਹਾਂ ਵੀ ਬੱਚੇ ਨੂੰ ਜੇ ਬਚਪਨ ਤੋਂ ਉਸ ਤਰ੍ਹਾਂ ਦੀਆਂ ਗੱਲਾਂ ਸਿਖਾਵਾਂਗੇ ਤਾਂ ਫਿਰ ਉਹ ਸੁਪਨੇ ਉਹੀ ਜਿਹੇ ਲਊਗਾ ਵੱਡਾ ਹੋ ਕੇ, ਵੀ ਮੈਂ ਕਬਜ਼ਾ ਕਰਨਾ, ਮੈਂ ਸੋਹਣਾ, ਖੋ ਖਿੰਜ ਦੀ ਗੱਲ, ਨਫ਼ਰਤ ਦੀ ਗੱਲ, ਲੜਾਈ ਦੀ ਗੱਲ, ਆਪਣੇ ਆਪ ਨੂੰ ਵੱਡਾ ਦਿਖਾਉਣ ਦੀ ਗੱਲ, ਦੂਸਰੇ ਦੇ ਨਾਲ ਦੂਸਰੇ ਨੂੰ ਥੱਲੇ ਦਿਖਾਉਣ ਦੀ ਗੱਲ, ਜੇ ਸਾਡੇ ਗੀਤਾਂ 'ਚ ਬੱਚਾ ਸੁਣੂਗਾ ਤਾਂ ਉਹਦੇ ਮਨ 'ਚ ਇਹ ਗੱਲ ਜ਼ਰੂਰ ਹੋਊਗੀ, ਤੇ ਉਹ ਇਹਨਾਂ ਨੂੰ ਮੰਨੂਗਾ ਵੀ ਇਹ ਗੀਤ ਇੱਦਾਂ ਕਹਿੰਦੇ ਆ ਤਾਂ ਮੈਂ ਵੀ ਇੱਦਾਂ ਕਰਾਂ। ਜਦਕਿ ਜਿਹੜੇ ਅਸੀਂ ਕੋਸ਼ਿਸ਼ ਕਰ ਰਹੇ ਹਾਂ ਵੀ ਉਹ ਗੀਤ ਹੋਵੇ ਜਿਹੜਾ ਜਿਹੜਾ ਸਾਨੂੰ ਜ਼ਿੰਦਗੀ ਨਾਲ ਜੋੜੇ, ਜਿਹੜਾ ਸਾਨੂੰ ਜਿਉਣ ਦੀ ਕਲਾ ਸਿਖਾਵੇ, ਜਿਹੜਾ ਸਾਨੂੰ ਸਾਰਿਆਂ ਨੂੰ ਨਾਲ ਲੈ ਕੇ ਚੱਲਣ ਦੀ ਗੱਲ ਸਿਖਾਵੇ, ਜਿਹੜਾ ਸਾਨੂੰ ਕੁਦਰਤ ਨਾਲ ਜੁੜਨ ਦੀ ਗੱਲ ਸਿਖਾਵੇ, ਜਿਹੜਾ ਸਾਨੂੰ ਇੱਕ ਵਧੀਆ ਮਨੁੱਖ ਬਣਨਾ ਸਿਖਾਵੇ, ਇਹ ਨਾ ਹੋਵੇ ਜਿਹਦੇ 'ਚ ਦੂਜੇ ਨੂੰ ਦਬਾਉਣ ਦੀ ਗੱਲ ਹੋਵੇ। ਸੋ ਬਹੁਤ ਜ਼ਿਆਦਾ ਫਰਕ ਆ, ਇਸ ਕਰਕੇ ਬਹੁਤ ਜ਼ਿਆਦਾ ਕੰਮ ਕਰਨ ਦੀ ਲੋੜ ਆ ਵੀ ਉਹਨਾਂ ਗੀਤਾਂ ਦੇ ਮੁਕਾਬਲੇ ਜਿਹੇ ਇੰਨੇ ਗੀਤ ਹੋਣ ਜਿਹੜੇ ਬੱਚੇ ਤੇ ਇਹ ਗੀਤ ਭਾਰੂ ਹੋਣ, ਉਹ ਗੀਤ ਨਾ ਕਿਤੇ ਭਾਰੂ ਹੋ ਜਾਣ। ਕਈ ਵਾਰੀ ਦੇਖਿਆ ਤਾਂ ਵੀ ਸਾਹਿਬ ਆਪਾਂ ਬੱਚੇ ਨੂੰ ਸਕੂਲ ਦੇ ਵਿੱਚ ਕਿੰਨਾ ਕਿੰਨਾ ਚਿਰ ਨੈਤਿਕ ਸਿੱਖਿਆ ਦਿੰਦੇ ਰਹਿੰਦੇ ਆ, ਬੱਚਾ ਉਸ ਤੋਂ ਬਾਅਦ ਮੰਨ ਲਓ ਬੱਸ ਚੜ੍ਹ ਕੇ ਉਹਨੇ ਤੁਹਾਡੇ ਪਿੰਡ ਤੋਂ ਸ਼ਹਿਰ ਤੱਕ ਜਾਂ ਸ਼ਹਿਰ ਤੋਂ ਘਰ ਤੱਕ ਜਾਣਾ, ਤਾਂ ਉਸ ਵੇਲੇ ਬੱਸ 'ਚ ਉਹ ਗੀਤ ਚੱਲ ਰਹੇ ਨੇ। ਤੁਹਾਡੀ ਨੈਤਿਕ ਸਿੱਖਿਆ ਕਈ ਵਾਰ ਤੁਹਾਡੀ ਘੰਟਾ ਦਿੱਤੀ ਹੋਈ ਸਿੱਖਿਆ ਉਹਨਾਂ ਅਸਰ ਨਹੀਂ ਕਰਦੀ ਜਿੰਨਾ ਗੀਤ ਉਸ ਬੱਚੇ ਤੇ ਅਸਰ ਕਰ ਜਾਂਦੇ ਨੇ। ਬੇਸ਼ੱਕ ਅਸੀਂ ਕਹਿੰਦੇ ਹਾਂ ਵੀ ਅਸੀਂ ਇੰਨੇ ਮਜ਼ਬੂਤ ਕਰ ਦਿੰਦੇ ਹਾਂ ਬੱਚੇ ਨੂੰ, ਇੱਦਾਂ ਕਰ ਦਿੰਦੇ ਹਾਂ, ਪਰ ਨਹੀਂ, ਜਦੋਂ ਵਾਰ ਵਾਰ ਉਹ ਗੀਤ ਤੁਹਾਡੇ ਕੰਨਾਂ 'ਚ ਪੈਂਦੇ ਨੇ ਤਾਂ ਉਹ ਤੁਹਾਨੂੰ ਹੋਰ ਪਾਸੇ ਲਿਜਾਂਦੇ ਨੇ। ਸੋ ਇਸ ਤਰ੍ਹਾਂ ਇਹ ਗੀਤਾਂ ਦਾ ਆਪਸ ਵਿੱਚ ਜੋ ਤੁਸੀਂ ਗੱਲ ਕਰੀ ਆ ਵੀ ਸਮਾਨਤਾਵਾਂ ਅਸਮਾਨਤਾਵਾਂ ਦੀ ਗੱਲ, ਤੁਸੀਂ ਸਮਝ ਚੁੱਕੇ ਹੋਵੋਗੇ ਵੀ ਲੋੜ ਆ ਸਾਨੂੰ ਕਿਸ ਤਰ੍ਹਾਂ ਦੇ ਗੀਤ ਬੱਚੇ ਨੂੰ ਸੁਣਾਏ ਜਾਣ, ਕਿਸ ਤਰ੍ਹਾਂ ਦਾ ਬੱਚੇ ਨੂੰ ਅਸੀਂ ਬਣਾਉਣਾ ਚਾਹੁੰਦੇ ਹਾਂ, ਤੇ ਬਸ ਇਸ ਤਰ੍ਹਾਂ ਦਾ ਬਹੁਤ ਸਾਰਾ ਫਰਕ ਆ ਜੀ। ਜਦੋਂ ਤੁਸੀਂ ਸਾਹਿਤ ਬਾਲ ਗੀਤ ਜਾਂ ਬਾਲ ਕਹਾਣੀਆਂ ਜਾਂ ਬਾਲ ਕਵਿਤਾਵਾਂ ਤੁਸੀਂ ਸਿਰਜਣਾ ਕਰਦੇ ਹੋ, ਉਸ ਸਮੇਂ ਬਾਲ ਮਨੋਵਿਗਿਆਨ ਨੂੰ ਕਿੰਨਾ ਕੁ ਕੇਂਦਰ ਵਿੱਚ ਰੱਖਿਆ ਜਾਂਦਾ ਹੈ, ਤੇ ਉਸ ਰੱਖੇ ਕੇਂਦਰ ਨੂੰ ਬਾਲ ਮਨੋਵਿਗਿਆਨ ਨੂੰ ਰੱਖਣ ਚ ਬੱਚਿਆਂ ਤੱਕ ਕਿਸ ਤਰ੍ਹਾਂ ਉਹ ਪਹੁੰਚਦਾ ਹੈ, ਬੱਚੇ ਕਿਵੇਂ ਉਹਨੂੰ ਅਗਾਂਹ ਲੈਂਦੇ ਨੇ ਉਸ ਚੀਜ਼ ਨੂੰ? ਹਾਂਜੀ, ਉਹ ਦੋ ਲਾਈਨਾਂ ਸੀਗੀਆਂ ਧਾਮੀ ਸਾਹਿਬ ਮੇਰੀਆਂ ਵੀ, ਬੱਚੇ ਦੇ ਨਾਲ ਬੱਚਾ ਹੋ ਕੇ ਉਹਦੇ ਕੋਮਲ ਮਨ ਨੂੰ ਛੋਹ ਕੇ ਮੈਂ ਤਾਂ ਉਸਦੀ ਮਾਂ ਬਣਨਾ ਹੈ, ਮੈਂ ਅਧਿਆਪਕ ਤਾਂ ਬਣਨਾ ਹੈ, ਤੇ ਉਹ ਗੀਤ ਬੱਚਾ ਬਣ ਕੇ ਲਿਖਿਆ ਜਾਂਦਾ। ਮੈਨੂੰ ਲੱਗਦਾ ਵੀ ਅਸੀਂ ਬੱਚੇ ਵਾਂਗੂ ਮਹਿਸੂਸ ਕਰਦੇ ਹਾਂ ਜਦੋਂ ਬੱਚੇ ਵਾਂਗੂ ਸੋਚਦੇ ਹਾਂ, ਬੱਚੇ ਬੱਚਾ ਕੀ ਕਰਦਾ ਬੱਚੇ ਨੂੰ ਦੇਖਦੇ ਹਾਂ ਤੇ ਆਪ ਬੱਚਾ ਬਣ ਜਾਂਦੇ ਹਾਂ, ਤੇ ਜਦੋਂ ਇਸ ਤਰ੍ਹਾਂ ਦਾ ਗੀਤ ਬਣਦਾ ਇਸ ਤਰ੍ਹਾਂ ਅੰਦਰੋਂ ਗੀਤ ਨਿਕਲਦਾ ਬਾਲ ਮਨੋਵਿਗਿਆਨ ਨੂੰ ਸਮਝਣ ਵਾਲਾ, ਬੱਚੇ ਨੂੰ ਸਮਝਣ ਵਾਲਾ, ਤਾਂ ਉਹ ਗੀਤ ਬੱਚੇ ਤੇ ਵੀ ਅਸਰ ਕਰਦਾ। ਤੇ ਬਸ ਇਸ ਤਰ੍ਹਾਂ ਹੀ ਉਹ ਗੀਤ ਦੀ ਸਿਰਜਣਾ ਜਦੋਂ ਹੁੰਦੀ ਆ, ਜਦੋਂ ਸਾਨੂੰ ਇਹ ਵੀ ਦੱਸਿਆ ਗਿਆ ਜਿਵੇਂ BEd ਵੇਲੇ ਜਾਂ ETT ਵੇਲੇ ਵੀ ਬਾਲ ਮਨੋਵਿਗਿਆਨ ਨੂੰ ਸਮਝਣਾ ਬਹੁਤ ਬਹੁਤ ਜ਼ਰੂਰੀ ਆ। ਇਸੇ ਤਰ੍ਹਾਂ ਇਕੱਲਾ ਅਧਿਆਪਕ ਲਈ ਨਹੀਂ, ਇੱਕ ਬਾਲ ਸਾਹਿਤ ਜੋ ਰਚਣ ਵਾਲਾ ਉਹਦੇ ਲਈ ਵੀ ਬਾਲ ਮਨੋਵਿਗਿਆਨ ਨੂੰ ਸਮਝਣਾ ਬਹੁਤ ਜ਼ਰੂਰੀ ਆ। ਕਈ ਵਾਰੀ ਇਹ ਹੁੰਦਾ ਵੀ ਅਸੀਂ ਜਿਹੜੇ ਗੀਤ ਲਿਖਦੇ ਹਾਂ ਬੱਚੇ ਨੂੰ ਸਿੱਧਾ ਸੰਬੋਧਨ ਕਰਕੇ ਲਿਖਦੇ ਹਾਂ, ਤੂੰ ਏਦਾਂ ਕਰ ਤੂੰ ਏਦਾਂ ਕਰ, ਉਹ ਗੀਤਾਂ ਦਾ ਸਮਾਂ ਨਹੀਂ ਆ। ਹੁਣ ਬੱਚਾ ਮੈਂ ਪਾਤਰ ਬਣ ਕੇ ਗੀਤ ਨੂੰ ਲਿਖੇ ਜਾਂ ਗੀਤ ਨੂੰ ਬੋਲੇ ਜਾਂ ਗੀਤ ਨੂੰ ਗਾਵੇ, ਮੇਰਾ ਖਿਆਲ ਆ ਵੀ ਇਹ ਜ਼ਿਆਦਾ ਬੱਚੇ ਨੂੰ ਲੱਗੇ ਮੇਰਾ ਗੀਤ ਆ, ਮੈਂ ਗਾ ਰਿਹਾ, ਬਸ ਇਹਦੇ ਵਿੱਚ ਹੀ ਸਾਰਾ ਮਨੋਵਿਗਿਆਨ ਆ, ਬੱਚੇ ਨੂੰ ਲੱਗੇ ਮੇਰਾ ਆਪਣਾ ਜੋ ਮੈਂ ਕਰ ਰਿਹਾ। ਬਹੁਤ ਵਧੀਆ ਜਵਾਬ ਦਿੱਤਾ ਤੁਸੀਂ, ਬਿਲਕੁਲ ਬੱਚੇ ਨੂੰ ਕੇਂਦਰ ਵਿੱਚ ਰੱਖ ਕੇ ਬੱਚਾ ਬਣ ਕੇ ਹੀ ਲਿਖਿਆ ਜਾਣਾ ਚਾਹੀਦਾ, ਤੇ ਜਿਹੜੇ ਤੁਸੀਂ ਗੀਤ ਲਿਖੇ ਨੇ ਤੇ ਉਹ ਇਹ ਬੱਚਿਆਂ ਤੱਕ ਪਹੁੰਚੇ ਵੀ ਦਾਦੀ ਨੇ ਜੀ। ਕਰਮਜੀਤ ਜੀ, ਜਿਵੇਂ ਆਪਾਂ ਗੱਲ ਕੀਤੀ ਹੈ ਵੀ ਬਹੁਤ ਅਜਿਹੀ ਜਿਹੜੀ ਆ ਗੀਤਕਾਰੀ ਚੱਲਦੀ ਪਈ ਆ ਜਿਹਨੂੰ ਬੱਚਾ ਬੜਾ ਕੁਝ ਅਜਿਹਾ ਸਿੱਖ ਲੈਂਦਾ ਜੋ ਅਸੀਂ ਸਕੂਲ 'ਚ 6 ਘੰਟਿਆਂ 'ਚ ਪੜ੍ਹਾਇਆ, ਤੇ ਉਹ ਬੱਚਾ 6 ਮਿੰਟ ਵਿੱਚ ਗੀਤ ਸੁਣ ਕੇ ਜਿਹੜਾ ਸਿੱਖ ਲੈਂਦਾ, ਤੇ ਤੁਹਾਡੇ ਗੀਤ ਜਿਹੜੇ ਆ ਉਹ ਬੜੀਆਂ ਚੰਗੀਆਂ ਆਦਤਾਂ ਜਾਂ ਹੋਰ ਬੜਾ ਕੁਝ ਸੁਭਾਵਿਕ ਬੱਚੇ ਨੂੰ ਜਿਹੜਾ ਇੱਕ ਆਦਰਸ਼ਵਾਦ ਜਿਹੜਾ ਬੱਚੇ ਨੂੰ ਸਿਖਾਉਣ ਦੇ ਵਿੱਚ ਸਹਾਇਤਾ ਕਰਦੇ ਨੇ। ਤੇ ਕਦੇ ਇੰਝ ਹੋਇਆ ਕਿ ਤੁਸੀਂ ਜਮਾਤ ਵਿੱਚ ਪੜ੍ਹਾਉਣ ਵਾਸਤੇ ਗਏ ਹੋ ਤੇ
ਉਹ ਸਮੇਂ ਤੁਹਾਡੇ ਮਨ ਚ ਕੋਈ ਫੁਰਨਾ ਪਰਿਆ ਵੀ ਆਹ ਮੈਂ ਇੰਜ ਇੱਕ ਗੀਤ ਨਾਲ ਬੱਚੇ ਨੂੰ ਪਾਠ ਵਧੀਆ ਪੜ੍ਹਾ ਸਕਦਾ ਹੈ ਜਾਂ ਆਹ ਜਿਹੜੀ ਆ 2 ਸਤਰਾਂ ਜਿਵੇਂ ਤੁਸੀਂ ਹੁਣੇ ਦੱਸਿਆ ਕਿ ਮੈਂ ਬੱਚਾ ਬਣ ਕੇ ਬੱਚੇ ਨੂੰ ਪੜ੍ਹਾਉਂਦਾ ਸੀ ਉਸੇ ਵੇਲੇ 17-2 ਸੁਣਾ ਦਿੱਤੀਆਂ। ਕਈ ਵਾਰੀ ਇੰਜ ਹੋਇਆ ਕਿ ਉਸੇ ਵੇਲੇ ਕਲਾਸ ਜਾਂਦੇ ਹੀ ਤੇ ਕੋਈ ਨਾ ਕੋਈ ਗੀਤ ਫੁਰ ਆਇਆ ਤੇ ਬੱਚੇ ਨੂੰ ਪਾਠ ਸਾਰੇ ਦਾ ਸਾਰਾ ਹੀ ਆਪਣੇ ਢੰਗ ਨਾਲ ਪੜ੍ਹਾ ਦਿੱਤਾ। ਬਹੁਤ ਵਾਰੀ ਹੋਇਆ, ਬਹੁਤ ਵਾਰੀ ਇਸ ਤਰ੍ਹਾਂ ਦੇ ਕਈ ਵਾਰੀ ਰਲਦੀਆਂ ਮਿਲਦੀਆਂ ਗੱਲਾਂ ਆ ਜਾਂਦੀਆਂ ਨੇ ਤੇ ਜਦੋਂ ਦਿਲ ਕਰੇ ਜਾਂ ਬੱਚਿਆਂ ਨੂੰ ਲੱਗੇ ਵੀ ਇਹ ਗੀਤ ਗਾਇਆ ਜਾ ਸਕਦਾ ਤਾਂ ਆਪਾਂ ਕਲਾਸ ਵਿੱਚ ਗਾ ਵੀ ਲਈਦਾ ਜੀ, ਸੁਣਾ ਵੀ ਲਈਦਾ ਤੇ ਬਹੁਤ ਸਾਰੀਆਂ ਇਸ ਤਰ੍ਹਾਂ ਦੀਆਂ ਸਤਰਾਂ ਜਦੋਂ ਪੜ੍ਹਾਉਂਦਿਆਂ ਪੜ੍ਹਾਉਂਦਿਆਂ ਮਨ ਚ ਆ ਜਾਣ ਤਾਂ ਉਸ ਵੇਲੇ ਨੋਟ ਵੀ ਕਰ ਲਈਦੀਆਂ ਨੇ। ਸੋ ਜਿਹੜੇ ਗੀਤ ਬਣੇ ਨੇ ਇਸ ਤਰ੍ਹਾਂ ਹੀ ਬਣੇ ਨੇ, ਜਿਸ ਤਰ੍ਹਾਂ ਦਾ ਤੁਸੀਂ ਸਵਾਲ ਕੀਤਾ ਵੀ ਇਹਨਾਂ ਲਈ ਕੋਈ ਨਾ ਕੋਈ ਅਚਾਨਕ ਜਮਾਤ ਦਾ, ਘਰ ਦਾ, ਸਮਾਜ ਦਾ ਜਾਂ ਬੱਚੇ ਦਾ ਕਿਤੇ ਨਾ ਕਿਤੇ ਅਚਾਨਕ ਉਹ ਆਪਸ ਵਿੱਚ ਫੁਰਨਾ ਫੁਰਿਆ ਹੋਣਾ ਤੇ ਉਹਨਾਂ ਦਾ ਇੱਕ ਥਾਂ ਤੇ ਇਕੱਠੇ ਹੋ ਜਾਣਾ ਹੀ ਗੀਤ ਨੂੰ ਜਨਮ ਦਿੰਦਾ। ਸੋ ਇਹ ਸਾਰੇ ਗੀਤ ਕਿਤੇ ਜਮਾਤ ਚੋਂ ਬਣੇ ਨੇ ਜਾਂ ਬੱਚਿਆਂ ਤੋਂ ਦੇਖ ਕੇ ਬਣੇ ਨੇ ਜਾਂ ਬਸ ਇਸ ਤਰ੍ਹਾਂ ਹੀ ਬਣੇ ਨੇ, ਕਿਤੇ ਨੀ ਹੋਇਆ, ਹਰ ਵਾਰੀ ਗੀਤ ਏਦਾਂ ਹੀ ਬਣਿਆ ਜੀ। ਤੇ ਬੱਚਿਆਂ ਦੇ ਨਾਲ ਵਿਚਰਦੇ ਹਾਂ, ਜਦੋਂ ਕਿਤੇ ਲੱਗਿਆ ਵੀ ਬੱਚਿਆਂ ਨੂੰ ਇਹ ਵੀ ਲੱਗਿਆ ਵੀ ਆਪਾਂ ਜਮਾਤ ਬੱਚੇ ਗੀਤ ਹੁਣੇ ਗਾ ਲੈਂਦੇ ਹਾਂ ਤਾਂ ਉਸ ਵੇਲੇ ਗਾ ਕੇ ਅਸੀਂ ਗੀਤ ਨੂੰ ਚੈੱਕ ਵੀ ਕਰ ਲਈਦਾ ਬੱਚਿਆਂ ਨਾਲ, ਜਿਵੇਂ ਗੀਤ ਸੀਗਾ ਪੜ੍ਹਨਾ ਹੀ ਪੈਣਾ, ਪੜ੍ਹਨਾ ਹੀ ਪੈਣਾ। ਉਹ ਬੱਚੇ ਨਾਲ ਮੈਂ ਗੱਲ ਕਰ ਰਿਹਾ ਸੀ, ਉਹਦੇ ਮੇਰਾ ਖਿਆਲ ਘਰਦੇ ਆਏ ਸੀਗੇ, ਉਹ ਕਹਿ ਰਹੇ ਸੀ ਮੈਂ ਤੈਨੂੰ ਕਹਿਣਾ ਹੀ ਵੀ ਜੇ ਕੁਛ ਪੜ੍ਹਨਾ ਤਾਂ ਤੈਨੂੰ ਪੜ੍ਹਨਾ ਹੀ ਪੈਣਾ। ਤੇ ਉਹ ਗੀਤ ਉਦੋਂ ਹੀ ਬਣ ਗਿਆ, ਉਹ ਗੀਤ ਮੈਂ ਜਦੋਂ ਘਰਦੇ ਚੱਲੇ ਗਏ ਉੱਥੇ ਗਾਇਆ ਤੇ ਉਸ ਤੋਂ ਬਾਅਦ ਪਤਾ ਨੀ ਕਿੰਨੀ ਸਕੂਲਾਂ ਵਿੱਚ ਕਿੰਨੀਆਂ ਥਾਵਾਂ ਤੇ ਉਹ ਗੀਤ ਗਾਇਆ ਤੇ ਬਸ ਇਸ ਤਰ੍ਹਾਂ ਹੀ ਗੀਤ ਬਣ ਜਾਂਦੇ ਨੇ ਜੀ। ਇੱਕ ਬੱਚੇ ਲਈ ਉਹਦਾ ਅਧਿਆਪਕ ਸਾਰਾ ਕੁਝ ਹੁੰਦਾ, ਬੱਚਾ ਬਹੁਤ ਕੁਝ ਉਹਦੇ ਕੋਲੋਂ ਸਿੱਖਦਾ ਜੀ। ਸਿਰਫ ਇੱਕ ਚੰਗਾ ਨਾਗਰਿਕ ਬਣਨ ਵਾਸਤੇ ਨਹੀਂ ਸਿੱਖਦਾ, ਬਲਕਿ ਉਹਦੀਆਂ ਸੁਭਾਅ, ਉਹਦੇ ਆਦਤਾਂ ਦੀ ਵੀ ਜਿਹੜੀ ਆ ਉਹ ਨਕਲ ਕਰਦਾ। ਤੁਹਾਡੇ ਵਿਦਿਆਰਥੀ ਤੁਹਾਡੇ ਕੋਲੋਂ ਅਜਿਹੀ ਗੀਤਕਾਰੀ ਜਾਂ ਅਜਿਹੀ ਕਹਾਣੀਆਂ ਜਾਂ ਕਵਿਤਾਵਾਂ ਲਿਖਣ ਚ ਕਿੰਨਾ ਕੁ ਜਿਹੜਾ ਉਹ ਪ੍ਰੇਰਿਤ ਹੋਏ ਨੇ? ਸਾਡੇ ਜਦੋਂ ਅਸੀਂ ਸਕੂਲ ਦਾ ਬਾਲ ਮੈਗਜ਼ੀਨ ਤੁਹਾਨੂੰ ਦੱਸਿਆ ਕਾਫੀ ਸਮੇਂ ਤੋਂ ਕੱਢਦੇ ਰਹੇ ਹਾਂ, ਬਹੁਤ ਸਾਰੇ ਬੱਚੇ ਸਾਡੇ ਉਦੋਂ ਪੰਖੜੀਆਂ ਵਿੱਚ ਤੇ ਪ੍ਰਾਇਮਰੀ ਸਿੱਖਿਆ ਚ ਵੀ ਛਪਦੇ ਰਹੇ ਨੇ। ਉਹ ਮੇਰਾ ਖਿਆਲ ਇਸੇ ਹੀ ਸਾਡੇ ਜੋ ਅਸੀਂ ਕੰਮ ਕਰਦੇ ਰਹੇ ਹਾਂ ਸਕੂਲ ਚ ਉਹਦਾ ਹੀ ਹਿੱਸਾ। ਇਸ ਦੇ ਨਾਲ ਨਾਲ ਕੁਛ ਬੱਚੇ ਗੀਤਕਾਰੀ ਵਿੱਚ ਕੰਮ ਕਰ ਰਹੇ ਨੇ, ਕੁਛ ਬੱਚੇ ਗਾਇਕੀ ਚ ਕਰ ਰਹੇ ਨੇ ਤੇ ਕੁਛ ਬੱਚੇ ਜਿਹੜੀ ਸਾਡੇ ਜਦੋਂ ਅਸੀਂ ਆਡੀਓ ਵੀਡੀਓ ਦਾ ਕੰਮ ਕਰਦੇ ਸੀ ਸਕੂਲ ਵਿੱਚ ਵੀਡੀਓ ਬਣਾਉਂਦੇ ਸੀ, ਹੁਣ ਮੇਰੇ ਕੁਛ ਇਹੋ ਜਿਹੇ ਵਿਦਿਆਰਥੀ ਨੇ ਜਿਹਨਾਂ ਦਾ ਇਹ ਫਾਇਦਾ ਹੋਇਆ ਵੀ ਉਹਨਾਂ ਨੇ ਉਸ ਵੇਲੇ ਹੀ ਇਸ ਤਰ੍ਹਾਂ ਦਾ, ਉਹਨਾਂ ਦਾ ਕਿਸੇ ਦਾ ਐਡੀਟਿੰਗ ਦਾ ਸ਼ੌਂਕ, ਕਿਸੇ ਦਾ ਕੈਮਰੇ ਦਾ ਸ਼ੌਂਕ, ਉਹ ਇਸ ਖੇਤਰ ਦੇ ਵਿੱਚ ਹੀ ਆ ਗਏ ਨੇ। ਸੋ ਇਸ ਤਰ੍ਹਾਂ ਦਾ ਬੱਚਿਆਂ ਨੂੰ ਇਕੱਲਾ ਜੇ ਕਹੀਏ ਬਾਲ ਸਾਹਿਤ ਦਾ, ਇਕੱਲਾ ਉਹਨਾਂ ਨੂੰ ਸਾਹਿਤ ਦੀ ਹੀ ਝਿਟਕ ਨਹੀਂ ਲੱਗੀ, ਉਹਨਾਂ ਦੇ ਕਈ ਬੱਚਿਆਂ ਨੇ ਕੰਮ ਵੀ ਇਸ ਤਰ੍ਹਾਂ ਦਾ ਅਪਣਾ ਲਿਆ। ਸੋ ਇਹ ਸਾਰਾ ਮੈਨੂੰ ਲੱਗਦਾ ਹੁੰਦਾ ਵੀ ਸਾਡੇ ਬੱਚਿਆਂ ਦੇ ਨਾਲ ਜੋ ਅਸੀਂ ਕੰਮ ਕੀਤਾ ਉਹ ਸਾਰੇ ਦਾ ਹੀ ਨਤੀਜਾ ਹੈ। ਬੱਚੇ ਕੁਝ ਸਾਹਿਤਕ ਖੇਤਰ ਦੇ ਵਿੱਚ ਗਏ ਨੇ, ਕੁਝ ਆਡੀਓ ਦੇ ਖੇਤਰ ਵਿੱਚ ਗਏ ਨੇ, ਕੁਝ ਵੀਡੀਓ ਦੇ ਖੇਤਰ ਵਿੱਚ ਗਏ ਨੇ। ਸੋ ਇਹ ਸਾਰਾ ਮੈਨੂੰ ਲੱਗਦਾ ਸਾਡੇ ਸਕੂਲ ਦੇ ਵਿੱਚ ਜਾਂ ਸਾਡੇ ਸਿੱਖਿਆ ਦੇ ਖੇਤਰ ਦੇ ਵਿੱਚ ਕੀਤੇ ਹੋਏ ਕੰਮਾਂ ਦਾ ਜਿਹੜਾ ਨਤੀਜਾ ਇਹ ਸਭ ਹੋਇਆ ਜੀ ਬੱਚਿਆਂ ਦੇ। ਇੱਕ ਹੁਣੇ ਹੁਣੇ ਤੁਹਾਡਾ ਗੀਤ ਥੋੜੇ ਦਿਨ ਪਹਿਲਾਂ ਹੀ ਮੈਂ ਫੇਸਬੁੱਕ ਤੇ ਦੇਖਿਆ, ਅੱਖਰਾਂ ਦਾ ਭੰਗੜਾ। ਹਾਂਜੀ ਹਾਂਜੀ ਹਾਂਜੀ, ਉੜਾਇਆ ਢੋਲ ਕੇ। ਹਾਂ ਉਹ ਗੀਤ ਸਾਂਝਾ ਕਰੋ, ਹਾਂ ਗਾ ਕੇ ਤੁਸੀਂ, ਬੜਾ ਚੰਗਾ ਲੱਗੇਗਾ। ਠੀਕ ਹੈ ਜੀ। ਉੜਾਇੜਾ ਢੋਲ ਵਜਾਉਂਦੇ, ਉੜਾਇੜਾ ਢੋਲ ਵਜਾਉਂਦੇ, ਪਾਉਂਦੇ ਧਰਨ ਸੰਭਾਲ ਬਈ, ਹਰ ਬੱਚੇ ਨੂੰ ਅੱਖਰ ਕਹਿੰਦੇ, ਨੱਚੋ ਸਾਡੇ ਨਾਲ ਬਈ। ਉੜਾਇੜਾ ਢੋਲ ਵਜਾਉਂਦੇ, ਪਾਉਂਦੇ ਫਿਰਨ ਸੰਭਾਲ ਬਈ, ਉੜਾਇੜਾ ਢੋਲ ਵਜਾਉਂਦੇ, ਪਾਉਂਦੇ ਫਿਰਨ ਸੰਭਾਲ ਬਈ। ਈੜੀ ਬੋਲੀ ਪਾਉਂਦੀ ਹੈ, ਖੂਬ ਰੌਣਕਾਂ ਲਾਉਂਦੀ ਹੈ, ਈੜੀ ਬੋਲੀ ਪਾਉਂਦੀ ਹੈ, ਖੂਬ ਰੌਣਕਾਂ ਲਾਉਂਦੀ ਹੈ। ਸੱਸਾ ਝੂਮ ਰਹੇ ਨੇ, ਕੱਕਾ ਕਰੇ ਕਮਾਲ ਬਈ, ਹਰ ਬੱਚੇ ਨੂੰ ਅੱਖਰ ਕਹਿੰਦੇ, ਨੱਚੋ ਸਾਡੇ ਨਾਲ ਬਈ, ਹਰ ਬੱਚੇ ਨੂੰ ਅੱਖਰ ਕਹਿੰਦੇ, ਨੱਚੋ ਸਾਡੇ ਨਾਲ ਬਈ। ਇਹ ਗੀਤ ਅਸੀਂ ਹੁਣੇ ਤਿਆਰ ਕੀਤਾ ਜੀ। ਸੋ ਤੁਸੀਂ ਸਾਡੇ ਬਾਕੀ ਦੇ ਸਾਹਿਬਾਨ ਨਾਲ ਵੀ ਇਹ ਸਾਂਝਾ ਕਰਿਓ, ਲਿੰਕ ਤੁਹਾਡੇ ਨਾਲ ਸਾਂਝਾ ਕੀਤਾ ਹੋਇਆ ਜੀ। ਸੋ ਇਸੇ ਤਰ੍ਹਾਂ ਦਾ ਬਹੁਤ ਪਿਆਰਾ ਗੀਤ ਮੈਂ ਸੁਣਿਆ ਸੀਗਾ, ਮੈਨੂੰ ਸੀਗਾ ਬਾਕੀ ਸਾਥੀ ਵੀ ਜ਼ਰੂਰ ਸੁਣਨ। ਇੱਕ ਗੀਤ ਅਸੀਂ ਤਾਂ ਸਭ 2-3 ਦਿਨਾਂ ਤੱਕ ਰਿਲੀਜ਼ ਕਰਾਂਗੇ, ਕੋਸ਼ਿਸ਼ ਕਰਾਂਗੇ। ਉਹਦੇ ਵਿੱਚ ਵੀ ਉਹ ਵੀ ਬੱਚਿਆਂ ਦੇ ਲਈ, ਬੱਚਿਆਂ ਦੇ ਨਾਲ ਰਲ ਕੇ ਗੀਤ ਬਣਾਇਆ ਵੀ ਅਸੀਂ ਜ਼ਿੰਦਗੀ ਦੇ ਵਿੱਚ ਹਰੇਕ ਖੇਤਰ ਦੇ ਵਿੱਚ ਜੋ ਵੀ ਸਾਡੀਆਂ ਜ਼ਿੰਮੇਵਾਰੀਆਂ ਨੇ ਕੋਸ਼ਿਸ਼ ਕਰਾਂਗੇ। ਸੋ ਉਹ ਗੀਤ ਵੀ ਮੈਨੂੰ ਲੱਗਦਾ ਤੁਹਾਨੂੰ ਜ਼ਰੂਰ ਪਸੰਦ ਆਊਗਾ। ਇਸ ਤਰ੍ਹਾਂ ਦੇ 2-3 ਗੀਤ ਬੱਚਿਆਂ ਲਈ ਸਾਡੇ ਤਿਆਰ ਪਏ ਨੇ, ਬਸ ਜਲਦੀ ਤੁਹਾਡੇ ਨਾਲ ਸਾਂਝੇ ਕਰਾਂਗੇ ਜੀ ਉਹ ਜੀ। ਤੇ ਕਰਮਜੀਤ, ਜਿੱਦਾਂ ਤੁਸੀਂ ਗੀਤਕਾਰੀ ਜਾਂ ਲਿਖਣ ਸ਼ੈਲੀ ਦੇ ਵਿੱਚ ਜਾਂ ਲਿਖਣ ਦੇ ਵਿੱਚ ਬਹੁਤ ਸਾਰਾ ਸਮਾਂ ਲਗਾਉਂਦੇ ਹੋ ਜਾਂ ਤੁਹਾਨੂੰ ਬਾਹਰ ਵੀ ਸ਼ੂਟਿੰਗ ਕਰਨ ਵਾਸਤੇ ਜਾਣਾ ਪੈਂਦਾ, ਰਿਕਾਰਡਿੰਗ ਵਾਸਤੇ ਜਾਣਾ ਪੈਂਦਾ, ਤੇ ਕੀ
ਪਰਿਵਾਰ ਤੇ ਕੋਈ ਇਹਦਾ ਅਸਰ ਪੈਂਦਾ ਹੈ ਆਪਣੇ ਪਰਿਵਾਰਕ ਜ਼ਿੰਦਗੀ ਤੇ? ਮੈਨੂੰ ਲੱਗਦਾ ਵੀ ਮੈਂ ਲੱਕੀ ਹਾਂ ਇਸ ਖੇਤਰ ਚ ਇਸ ਕੰਮ ਚ, ਕਿਉਂਕਿ ਮੈਨੂੰ ਪਰਿਵਾਰ ਵੱਲੋਂ ਬਹੁਤ ਸਹਿਯੋਗ ਮਿਲਦਾ ਜੀ, ਤੇ ਸਹਿਯੋਗ ਕਰਕੇ ਹੀ ਅਸੀਂ ਇੰਨਾ ਸਮਾਂ ਦੇ ਸਕਦੇ ਹਾਂ। ਬਾਕੀ ਕੋਸ਼ਿਸ਼ ਕਰੀਦੀ ਆ ਆਪਣੇ ਵੱਲੋਂ ਵੀ ਜਿਵੇਂ ਜਿੰਨਾ ਕੁ ਸਮਾਂ ਦੇ ਸਕਦੇ ਹਾਂ ਵੀ ਓਨਾ ਕੁ ਵੰਡ ਲਿਆ ਜਾਂਦਾ ਸਮੇਂ ਨੂੰ, ਜਿਵੇਂ ਆਪਣੀ ਹੁੰਦੀ ਆ। ਬਾਕੀ ਮੈਨੂੰ ਲੱਗਦਾ ਹੁੰਦਾ ਤੁਹਾਡੀ ਆਪਣੀ ਇੱਕ ਕਲਾ ਕਹਿ ਲਓ ਜਾਂ ਆਪਣੀ ਇੱਕ ਪਲੈਨਿੰਗ ਹੁੰਦੀ ਆ ਵੀ ਕਿੰਨਾ ਕੁ ਸਮਾਂ ਤੁਸੀਂ ਦੇਣਾ, ਫਿਰ ਓਨਾ ਕੁ ਸਮਾਂ ਪਰਿਵਾਰ ਲਈ ਤੇ ਓਨਾ ਕੁ ਸਮਾਂ ਆਪਣੇ ਸ਼ੌਂਕ ਲਈ ਤੇ ਓਨਾ ਕੁ ਸਮਾਂ ਆਪਣੇ ਬਾਕੀ ਕੰਮਾਂ ਲਈ ਬਸ ਵੰਡ ਕਰ ਲਈਦੀ ਆ ਜੀ। ਤੇ ਪਰਿਵਾਰ ਦਾ ਮੈਂ ਧੰਨਵਾਦੀ ਵੀ ਹਾਂ ਤੇ ਪਰਿਵਾਰ ਵੱਲੋਂ ਮੈਨੂੰ ਸਹਿਯੋਗ ਮਿਲਦਾ ਜੀ। ਤੇ ਬਾਕੀ ਮੈਨੂੰ ਲੱਗਦਾ ਹੁੰਦਾ ਵੀ ਮੈਨੂੰ ਹੁਣ ਤੱਕ ਮੇਰੇ ਅਧਿਆਪਕ ਸਾਥੀਆਂ ਵੱਲੋਂ, ਮੇਰੇ ਵਿਭਾਗ ਵੱਲੋਂ ਜਾਂ ਤੁਹਾਡੇ ਵਰਗੇ ਮਿੱਤਰਾਂ ਵੱਲੋਂ ਤੇ ਸਾਡੇ ਸਾਹਿਤ ਦੇ ਵਿਦਵਾਨਾਂ ਵੱਲੋਂ ਜਿਵੇਂ ਸੁਰਜੀਤ ਪਾਤਰ ਜੀ ਹੋ ਗਏ ਜਾਂ ਹੋਰ ਵੱਡੀਆਂ ਸ਼ਖਸੀਅਤਾਂ ਵੱਲੋਂ, ਉਹਨਾਂ ਸਾਰਿਆਂ ਵੱਲੋਂ ਵਧੀਆ ਸਹਿਯੋਗ ਮਿਲਦਾ ਤੇ ਉਹ ਸਾਰਾ ਕੁੱਝ ਮਿਲਾ ਕੇ ਹੀ ਇਹ ਕੰਮ ਹੁੰਦਾ ਜੀ ਤੇ ਬਸ ਹੋ ਰਿਹਾ ਜੀ। ਇਹ ਕਰਮਜੀਤ ਜੀ ਮੇਰੇ ਨਾਲ ਇਸ ਤਰ੍ਹਾਂ ਡਾਕਟਰ ਕੁਲਦੀਪ ਦੀਪ ਜੀ ਵੀ ਨੇ ਤੇ ਮੈਡਮ ਮਨਜਿੰਦਰ ਨੂਰਪੁਰ ਵੀ ਨੇ, ਤੇ ਮੈਂ ਬੇਨਤੀ ਕਰਦਾ ਉਹਨਾਂ ਨੂੰ ਕਿ ਜੇ ਮੈਡਮ ਮਨਜਿੰਦਰ ਨੂਰਪੁਰ ਹੋਣਾ ਦਾ ਕੋਈ ਸਵਾਲ ਹੋਵੇ ਤੇ ਜ਼ਰੂਰ ਤੁਹਾਡੇ ਪੁੱਛਣ। ਬਾਕੀ ਬੇਨਤੀ ਇਹਨਾਂ ਨੂੰ ਇਹ ਵੀ ਕਰਦਾ ਕਿ ਫੇਸਬੁੱਕ ਤੇ ਜੇ ਕੋਈ ਕਿਸੇ ਤਰ੍ਹਾਂ ਦਾ ਸਵਾਲ ਆ ਰਿਹਾ ਤੁਹਾਡੇ ਬਾਰੇ ਉਹ ਵੀ ਜ਼ਰੂਰ ਇੱਥੇ ਸਾਂਝਾ ਕਰ ਸਕਦੇ ਜੀ। ਮੈਡਮ ਮਨਜਿੰਦਰ ਨੂਰਪੁਰ ਜੀ ਜੀ ਹਾਂਜੀ ਮੈਮ ਸਤਿ ਸ੍ਰੀ ਅਕਾਲ। ਆਪਣੀ ਜਿਹੜੀ ਕਲਾ ਆ ਉਹਨੂੰ ਆਪਣੇ ਤੱਕ ਸੀਮਤ ਨਾ ਰੱਖ ਕੇ ਸਾਰਿਆਂ ਦੀ ਉਹਦੇ ਨਾਲ ਮਦਦ ਕੀਤੀ ਆ। ਪਿਛਲੇ ਸਮੇਂ ਦੇ ਵਿੱਚ ਸ੍ਰੀ ਗੁਰੂ ਤੇਗ ਬਹਾਦਰ ਜੀ ਨਾਲ ਸੰਬੰਧਿਤ ਬੱਚਿਆਂ ਦੇ ਮੁਕਾਬਲੇ ਸੀਗੇ, ਜਦੋਂ ਗੀਤ ਮੁਕਾਬਲਾ ਆਇਆ ਤੇ ਸਾਨੂੰ ਕੋਈ ਸਮਝ ਨਹੀਂ ਲੱਗ ਰਹੀ ਸੀ ਕਿ ਬੱਚਿਆਂ ਨੂੰ ਅਸੀਂ ਕੀ ਕਰਵਾਇਆ ਜਾਵੇ, ਤੇ ਉਸ ਸਮੇਂ ਮਤਲਬ ਇਹਨਾਂ ਨੇ ਸਾਨੂੰ ਬੜੀ ਸੇਧ ਦਿੱਤੀ, ਗੀਤਾਂ ਨੂੰ ਲਿਖਿਆ, ਬਕਾਇਦਾ ਗਾ ਕੇ ਅਲੱਗ ਅਲੱਗ ਗਰੁੱਪਾਂ ਵਿੱਚ ਸ਼ੇਅਰ ਕੀਤਾ ਤੇ ਅਸੀਂ ਸਾਰਿਆਂ ਨੇ ਉਸ ਤੋਂ ਬਹੁਤ ਮਤਲਬ ਫਾਇਦਾ ਲਿਆ, ਬੱਚਿਆਂ ਨੂੰ ਤਿਆਰੀ ਕਰਵਾਈ। ਇਸ ਦੇ ਬਹੁਤ ਬਹੁਤ ਧੰਨਵਾਦ। ਧੰਨਵਾਦ ਮੈਮ ਮਨਜਿੰਦਰ ਜੀ, ਤੁਹਾਡਾ ਧੰਨਵਾਦ ਪਹਿਲਾਂ ਵੀ ਮੈਂ ਕਰ ਚੁੱਕਿਆ ਵੀ ਉਹ ਗੀਤ ਜਿਹੜਾ ਉਦੋਂ ਬਣਾਇਆ ਸੀ ਕਿੰਨੇ ਸੋਹਣੇ, ਉਹਦੇ ਲਈ ਵੀ ਤੁਸੀਂ ਬਹੁਤ ਸਾਰਾ ਸਹਿਯੋਗ ਦਿੱਤਾ ਸੀ। ਸੋ ਮੈਨੂੰ ਲੱਗਦਾ ਵੀ ਇਹਦੇ ਲਈ ਤੁਹਾਡਾ ਸਾਰਿਆਂ ਦਾ ਸਹਿਯੋਗ ਆ। ਤੇ ਗੁਰੂ ਤੇਗ ਬਹਾਦਰ ਜੀ ਬਾਰੇ ਵੀ ਉਦੋਂ ਸਾਡੇ ਅਧਿਆਪਕ ਸਾਹਿਬਾਨ ਜਿੰਨੇ ਵੀ ਸੀਗੇ ਉਹਨਾਂ ਵੱਲੋਂ ਜਦੋਂ ਕੋਈ ਨਾ ਕੋਈ ਸੁਝਾਅ ਦਿੱਤਾ ਜਾਂਦਾ ਵੀ ਇਸ ਤਰ੍ਹਾਂ ਦੇ ਗੀਤ ਹੋਣੇ ਚਾਹੀਦੇ ਆ ਤੇ ਆਪਾਂ ਉਦੋਂ ਤਿਆਰ ਕਰੇ ਸੀਗੇ। ਧੰਨਵਾਦ ਜੀ ਤੁਹਾਡਾ। ਡਾਕਟਰ ਕੁਲਦੀਪ ਦੀਪ ਜੀ ਕਰਮਜੀਤ ਗਰੇਵਾਲ ਹੋਰਾਂ ਨੂੰ ਸੁਣਨਾ ਹਰ ਵਾਰ ਵਧੀਆ ਲੱਗਦਾ ਹੈ, ਕਿਉਂਕਿ ਇਹਨਾਂ ਕੋਲ ਆਪਣੀ ਇੱਕ ਜ਼ੁਬਾਨ ਹੈ, ਆਪਣਾ ਇੱਕ ਮਾਧਿਅਮ ਹੈ, ਅਤੇ ਜਿਹੜੇ ਬੰਦਿਆਂ ਕੋਲ ਆਪਣਾ ਕੋਈ ਵੀ ਮਾਧਿਅਮ ਹੁੰਦਾ ਕਲਾ ਦਾ ਉਹ ਬੰਦੇ ਹਮੇਸ਼ਾ ਦੂਜਿਆਂ ਨਾਲ ਵੱਖਰੀਆਂ ਗੱਲਾਂ ਕਰਦੇ ਨੇ, ਅਤੇ ਕਰਮਜੀਤ ਗਰੇਵਾਲ ਹੋਰਾਂ ਨੇ ਲਗਾਤਾਰ ਆਪਣੀ ਕ੍ਰੀਏਟਿਵਿਟੀ ਨੂੰ ਨਿਖਾਰਿਆ ਹੈ। ਮੈਂ ਇਹਨਾਂ ਤੋਂ ਇੱਕੋ ਹੀ ਗੱਲ ਪੁੱਛਣਾ ਚਾਹੁੰਦਾ ਕਿ ਗੀਤ ਅਕਸਰ ਬੱਚਿਆਂ ਲਈ ਲਿਖੇ ਜਾਂਦੇ ਨੇ, ਬਹੁਤ ਸਾਰੇ ਲੋਕ ਲਿਖਦੇ ਨੇ, ਸਾਡੇ ਕੋਲ ਕਿਤਾਬਾਂ ਦੀਆਂ ਕਿਤਾਬਾਂ ਭਰੀਆਂ ਪਈਆਂ ਨੇ, ਸਾਡੀ ਲਾਇਬ੍ਰੇਰੀ ਦੇ ਵਿੱਚ ਵੀ ਹੁਣ ਬਹੁਤ ਸਾਰੀਆਂ ਗ੍ਰਾਂਟਾਂ ਆਉਂਦੀਆਂ ਨੇ ਅਤੇ ਪ੍ਰਕਾਸ਼ਕ ਥੱਬਿਆਂ ਦੇ ਥੱਬੇ ਕਿਤਾਬਾਂ ਸਾਨੂੰ ਦੇ ਦਿੰਦੇ ਨੇ। ਹਾਂਜੀ, ਉਹਨਾਂ ਦੇ ਵਿੱਚੋਂ ਬਹੁਤ ਸਾਰੇ ਗੀਤ ਜਾਂ ਬਹੁਤ ਸਾਰੀਆਂ ਕਿਤਾਬਾਂ ਇਹੋ ਜਿਹੀਆਂ ਹੁੰਦੀਆਂ ਨੇ ਜਿਹਨਾਂ ਨੂੰ ਬੱਚੇ ਪੜ੍ਹਦੇ ਨਹੀਂ ਹੈਗੇ। ਤੁਹਾਨੂੰ ਲੱਗਦਾ ਹੈ ਕਿ ਇਹਦਾ ਕੀ ਕਾਰਨ ਹੈ, ਬੱਚੇ ਗੀਤਾਂ ਨਾਲ ਜਾਂ ਕਿਤਾਬਾਂ ਨਾਲ ਜਾਂ ਬਾਲ ਸਾਹਿਤ ਨਾਲ ਉਵੇਂ ਕਾਹਤੋਂ ਨਹੀਂ ਜੁੜ ਸਕੇ ਹੈਗੇ ਜਿਵੇਂ ਉਹਨਾਂ ਨੂੰ ਜੁੜਨਾ ਚਾਹੀਦਾ ਸੀ? ਹਾਂਜੀ ਡਾਕਟਰ ਸਾਹਿਬ, ਇੱਕ ਤਾਂ ਵੱਡਾ ਕਾਰਨ ਇਹੀ ਆ ਵੀ ਸਾਡੇ ਸਕੂਲ ਚ ਕਿਤਾਬਾਂ ਤਾਂ ਹੈਗੀਆਂ ਨੇ, ਜਿਵੇਂ ਮੇਰਾ ਹੀ ਸਕੂਲ ਆ, ਉਹਨਾਂ ਲਈ ਜਦੋਂ ਉਹਨਾਂ ਲਈ ਪੀਰੀਅਡ ਹੈ ਨਹੀਂ, ਉਹਨਾਂ ਲਈ ਕਿਤਾਬਾਂ ਵੰਡਣ ਲਈ ਇੱਕ ਨਿਸ਼ਚਿਤ ਕੋਈ ਬੰਦਾ ਹੈ ਨਹੀਂ, ਇੱਕ ਤਾਂ ਇਹ ਵੀ ਗੱਲ ਫਰਕ ਪਾਉਂਦੀ ਆ। ਦੂਸਰੀ ਗੱਲ ਜਦੋਂ ਮੈਂ ਪਹਿਲਾਂ ਗੱਲ ਕਰੀ ਸੀ ਵੀ ਜਦੋਂ ਅੱਜ ਦੇ ਸਮੇਂ ਸਾਡੇ ਬਰਾਬਰ ਇੱਕ ਉਹ ਵੱਡਾ ਮੀਡੀਆ ਖੜਾ ਵਾ, ਬੱਚਿਆਂ ਦੇ ਕਾਪੀਆਂ ਤੇ ਉਹ ਗੀਤ ਜ਼ਰੂਰ ਲਿਖੇ ਹੋਏ ਨੇ ਜਿਹੜੇ ਉਹ ਰੋਜ਼ ਸੁਣਦੇ ਆ, ਚਾਹੇ ਕਿਸੇ ਪੰਜਾਬੀ ਫਿਲਮ ਦੇ ਹੋਣ ਚਾਹੇ ਹਿੰਦੀ ਫਿਲਮ ਦੇ ਹੋਣ, ਇਹ ਨਹੀਂ ਬੱਚੇ ਨਹੀਂ ਜੁੜੇ ਹੋਏ ਗੀਤਾਂ ਨਾਲ। ਤੁਸੀਂ ਕਿਤੇ ਕਾਪੀਆਂ ਵੇਖਿਓ, ਮੈਂ ਬਹੁਤ ਵਾਰ ਨੋਟ ਕਰਿਆ ਉਹਨਾਂ ਦੀਆਂ ਕਾਪੀਆਂ ਤੇ ਗੀਤ ਲਿਖੇ ਹੋਏ ਨੇ। ਇਹਦਾ ਮਤਲਬ ਇਹੀ ਆ ਵੀ ਉਹਨਾਂ ਨੂੰ ਜਿਹੜਾ ਗੀਤ ਸੌਖਿਆ ਮਿਲ ਜਾਂਦਾ, ਜਿਵੇਂ ਤੁਸੀਂ ਗੱਲ ਕਰੀ ਸੀ ਸ਼ੁਰੂ ਚ ਵੀ ਗੀਤਾਂ ਨਾਲ ਤਾਂ ਅਸੀਂ ਜੁੜੇ ਹੋਏ ਹਾਂ, ਗੀਤਾਂ ਨਾਲ ਉਹ ਸਾਡਿਆਂ ਨਾਲ ਵੀ ਜੁੜ ਸਕਦੇ ਆ, ਸਾਡੀਆਂ ਕਿਤਾਬਾਂ ਚੋਂ ਗੀਤ ਉੱਥੇ ਰਹਿ ਜਾਂਦੇ ਜੇ ਉਹ ਗੀਤ ਗਾ ਦਿੱਤੇ ਜਾਣ, ਜੋ ਗੀਤ ਬੱਚਿਆਂ ਤੱਕ ਪਹੁੰਚ ਜਾਣ ਵਧੀਆ ਢੰਗ ਨਾਲ। ਜਿਵੇਂ ਇੱਕ ਪੰਜਾਬੀ ਦਾ ਉਹ ਗੀਤ ਬਣਦਾ ਜਿਹਦੇ ਤੇ 10 ਲੱਖ ਰੁਪਇਆ ਉਹਨੂੰ ਇੰਨਾ ਆਲੇ ਦੁਆਲੇ ਸਜਾਉਣ ਲਈ, ਉਹਦਾ ਮਿਊਜ਼ਿਕ ਕਰਾਉਣ ਲਈ ਇੱਕ ਗੀਤ ਦਾ 10-10 ਲੱਖ ਰੁਪਇਆ ਵੀ ਖਰਚਾ ਕਰਦੇ ਜੇ ਲੋਕ, ਬੱਚਾ ਉਹ ਸੌਖਾ ਉਹਦੇ ਫੋਨ ਚ ਪਿਆ ਸੁਣੀ ਜਾਂਦਾ ਤੋਂ ਲਿਖੀ ਜਾਂਦਾ ਹੈ,
ਉਹਨੂੰ ਵੀ ਸੁਣਦਾ ਬੱਚਾ ਜੀ ਆਪਾਂ ਮੈਨੂੰ ਤਾਂ ਲੱਗਦਾ ਹੁੰਦਾ ਸਭ ਤੋਂ ਵੱਧ ਸਾਡੇ ਬੱਚੇ ਅੱਜ ਦੇ ਸਮੇਂ ਗੀਤ ਸੁਣਦੇ ਨੇ ਪਰ ਜੋ ਉਪਲਬਧ ਉਹ ਸੁਣਨਗੇ ਸਾਡਾ ਕਿਤਾਬ ਵਾਲਾ ਗੀਤ ਤਾਂ ਫਿਰ ਉੱਥੇ ਪਿਆ ਵਾ ਨਾ ਉਹ ਬੱਚਾ ਨੂੰ ਕੋਈ ਕਹਿ ਰਿਹਾ ਵੀ ਪੁੱਤਰਾ ਕਿਤਾਬ ਘਰੇ ਲੈ ਕੇ ਪੜ੍ਹ ਲਾ ਫਿਰ ਦੂਸਰਾ ਇੰਨੀ ਸੋਹਣੀ ਤਰਜ ਨਾਲ ਬਣਿਆ ਹੋਊ ਇੰਨਾ ਵਧੀਆ ਉਹਦਾ ਫਿਲਮਾਂਕਣ ਕਰਿਆ ਹੋਊਗਾ ਜੀ ਤੇ ਇਹ ਫਰਕ ਰਹਿ ਜਾਂਦਾ ਜੀ ਕਵਿਤਾਵਾਂ ਸ਼ਾਮਿਲ ਨੇ ਇੱਕ ਤਾਂ ਉਹਨਾਂ ਨੂੰ ਰੀਸਰਚ ਕੀਤਾ ਜਾਵੇ ਰੀਚੈੱਕ ਕੀਤਾ ਜਾਵੇ ਕਿ ਇਹ ਕਵਿਤਾਵਾਂ ਸੱਚਮੁੱਚ ਬੱਚਿਆਂ ਵਾਸਤੇ ਰਿਦਮਿਕਲ ਹੈਗੀਆਂ ਨੇ ਜਾਂ ਬੱਚਿਆਂ ਦੀ ਮਾਨਸਿਕਤਾ ਦੇ ਅਨੁਕੂਲ ਹੈਗੀਆਂ ਨੇ ਜਾਂ ਨਹੀਂ ਹੈਗੀਆਂ ਦੂਜੀ ਗੱਲ ਇਹ ਹੈ ਕਿ ਜੇ ਉਸ ਰੂਪ ਦੇ ਵਿੱਚ ਹੈਗੀਆਂ ਨੇ ਕੀ ਸਾਡੇ ਟੀਚਰਾਂ ਨੂੰ ਪਤਾ ਹੈ ਕਿ ਇਹ ਕਵਿਤਾ ਗਾਏ ਜਾਣ ਵਾਲੀ ਹੈ ਜੇ ਗਾਏ ਜਾਣ ਵਾਲੀ ਹੈ ਤਾਂ ਕਿਵੇਂ ਗਾਏ ਜਾਣ ਵਾਲੀ ਹੈ ਜੇ ਉਚਾਰੇ ਜਾਣ ਵਾਲੀ ਹੈ ਤਾਂ ਕਿਵੇਂ ਉਚਾਰੇ ਜਾਣ ਵਾਲੀ ਹੈ ਅਕਸਰ ਸਾਡੀਆਂ ਕਵਿਤਾਵਾਂ ਤੇ ਗੀਤ ਕਰਲੇ ਸਰਲ ਅਰਥ ਤੱਕ ਸੀਮਿਤ ਹੋ ਜਾਂਦੇ ਨੇ ਉਹਨਾਂ ਨੂੰ ਮਤਲਬ ਉਸ ਟੋਨ ਦੇ ਵਿੱਚ ਕਦੇ ਨਹੀਂ ਪੜ੍ਹਾਇਆ ਜਾਂਦਾ ਕਿ ਇਹੋ ਜਿਹਾ ਵਰਕ ਨਹੀਂ ਹੋਣਾ ਚਾਹੀਦਾ ਕਿਤੇ ਡਿਪਾਰਟਮੈਂਟ ਵੱਲੋਂ ਇਹ ਤਾਂ ਤੁਹਾਡੀ ਬਹੁਤ ਵਧੀਆ ਗੱਲ ਆ ਹੁਣ ਜਦੋਂ ਇਹ ਤਾਂ ਹੋਣਾ ਹੀ ਚਾਹੀਦਾ ਜੀ ਬਿਲਕੁਲ ਜਿਵੇਂ ਸਾਡਾ ਅਧਿਆਪਕ ਸਾਹਿਬਾਨ ਜਿਹੜੇ ਸਾਡੇ ਮੁਕਾਬਲੇ ਹੁੰਦੇ ਆ ਉਹਨਾਂ 'ਚ ਤੁਸੀਂ ਦੇਖੋ ਜਿਹੜੇ ਸਾਡੀ ਪਾਠ ਪੁਸਤਕ ਵਿੱਚ ਸ਼ਾਮਿਲ ਕੀਤਾ ਕਿ ਉਹ ਨਾ ਇਹੀ ਗੀਤ ਉੱਥੇ ਵੀ ਹੋਣ ਜੀ ਇੱਥੇ ਵੀ ਫਰਕ ਆ ਨਾ ਜਦੋਂ ਅਸੀਂ ਸਿੱਖਿਆ ਬੋਰਡ ਦੇ ਮੁਕਾਬਲਿਆਂ ਜਾਂਦੇ ਹਾਂ ਜੇ ਉੱਥੇ ਇਹੀ ਗੀਤ ਜਾਣ ਲੱਗ ਜਾਣ ਮੇਰਾ ਖਿਆਲ ਆ ਦੋਨੋਂ ਚੀਜ਼ਾਂ ਇਕੱਠੀਆਂ ਹੋ ਜਾਣ ਸਿਲੇਬਸ ਵੀ ਕਵਰ ਹੋ ਜਾਵੇ ਤੇ ਗੀਤ ਦਾ ਵੀ ਪਤਾ ਲੱਗ ਜਾਵੇ ਕਿਹੜੀ ਤਰਜ ਆ ਕਿਹੜਾ ਗੀਤ ਆ ਉਹ ਜਿਹੜੇ ਗੀਤ ਨੇ ਕਈ ਕਿਤਾਬਾਂ 'ਚ ਬਿਲਕੁਲ ਸਹੀ ਕਹਿੰਦੇ ਉਹ ਗੀਤ ਨੇ ਜਿਹੜੇ ਇੰਨੇ ਵਧੀਆ ਗਾਏ ਨਹੀਂ ਜਾ ਸਕਦੇ ਸਿੱਧੇ ਸਿੱਧੇ ਸ਼ਬਦ ਨੇ ਜਾਂ ਉਹਨੇ ਉਸ ਤਰ੍ਹਾਂ ਦੀ ਗੱਲ ਨਹੀਂ ਜਿਹੜੀ ਹੋਣੀ ਚਾਹੀਦੀ ਆ ਬੱਚੇ ਲਈ ਇੱਕ ਗੀਤ ਦਾ ਇਹੋ ਜਿਹਾ ਹੋਣਾ ਚਾਹੀਦਾ ਜਿਹੜਾ ਉਹਦੇ ਅੰਦਰੋਂ ਕੁੱਝ ਨਾ ਕੁੱਝ ਉਸਦੇ ਅੰਦਰੋਂ ਜਗਾਵੇ ਤੇ ਬੱਚੇ ਨੂੰ ਪ੍ਰੇਰਿਤ ਕਰੇ ਉਹ ਨਹੀਂ ਹੈਗੀ ਗੱਲ ਤੇ ਸਾਡੇ ਅਧਿਆਪਕ ਸਾਹਿਬਾਨ ਲਈ ਬਿਲਕੁਲ ਟ੍ਰੇਨਿੰਗ ਇਸ ਤਰ੍ਹਾਂ ਦੀ ਜਾਂ ਇਸ ਤਰ੍ਹਾਂ ਦੀ ਮੈਨੂੰ ਤਾਂ ਲੱਗਦਾ ਜਿਹੜੇ ਗੀਤ ਸਾਡੇ ਸਿਲੇਬਸ ਵਿੱਚ ਹੋਣ ਕਿਉਂ ਨਾ ਉਹਨਾਂ ਦਾ ਆਡੀਓ ਰਿਕਾਰਡਿੰਗ ਤਿਆਰ ਕਰਕੇ ਜਦੋਂ ਅਸੀਂ ਸਕੂਲ ਵਿੱਚ ਸਾਡੇ ਐਜੂ ਸੈੱਟ ਹੈ ਜਾਂ ਇੰਨੀਆਂ ਚੀਜ਼ਾਂ ਨੇ ਬੱਚੇ ਨੂੰ ਗੀਤ ਗਾ ਕੇ ਭੇਜੇ ਜਾਣ ਕਿਉਂ ਬੱਚਾ ਉਹਨਾਂ ਨੂੰ ਇਕੱਲਾ ਬਾਕੀ ਸਾਹਿਤ ਦੀਆਂ ਚੀਜ਼ਾਂ ਪੜ੍ਹਨ ਵਾਲੀਆਂ ਹੈਗੀਆਂ ਗੀਤ ਵੀ ਕਿਉਂ ਪੜ੍ਹਦਾ ਹੀ ਜਾਵੇ ਕਿਉਂ ਉਹਨਾਂ ਨੂੰ ਗਾ ਕੇ ਭੇਜੇ ਜਾਣ ਜੀ ਜਦੋਂ ਸਾਡੇ ਕੋਲੇ ਪੜ੍ਹਨ ਲਈ ਲੇਖ ਕਹਾਣੀ ਹੈਗੀ ਆ ਫਿਰ ਕਵਿਤਾ ਨੂੰ ਵੀ ਪੜ੍ਹੀ ਜਾਂਦਾ ਉਹ ਉਵੇਂ ਪੜ੍ਹੀ ਜਾਂਦਾ ਸਾਡਾ ਅਧਿਆਪਕ ਵੀ ਉਵੇਂ ਪੜ੍ਹੀ ਜਾਂਦਾ ਜੀ ਜਿਹੜੇ ਜਿਹੜੀ ਚੀਜ਼ ਨੂੰ ਗਾਇਆ ਜਾਣਾ ਚਾਹੀਦਾ ਅਸੀਂ ਉਹਨੂੰ ਵੀ ਬੈਠ ਕੇ ਉਦਾਂ ਹੀ ਪੜ੍ਹੀ ਜਾਂਦੇ ਹਾਂ ਬਿਲਕੁਲ ਸਹੀ ਗੱਲ ਆ ਉਹਦੀ ਟ੍ਰੇਨਿੰਗ ਹੀ ਨਹੀਂ ਉਹਨੂੰ ਉਹਨੂੰ ਦਿੱਤਾ ਹੀ ਇੱਦਾਂ ਜਾਣਾ ਚਾਹੀਦਾ ਵੀ ਜਿਵੇਂ ਕਈ ਸਕੂਲਾਂ 'ਚ ਕਰਦੇ ਨੇ ਜੀ ਵੀ ਆਹ ਚੁੱਕੋ ਆ ਤੁਹਾਡੇ ਗੀਤਾਂ ਦੀ ਸੀਡੀਆਂ ਜਿਹੜੇ ਤੁਹਾਡੇ ਸਿਲੇਬਸ ਵਿੱਚ ਤਰ੍ਹਾਂ ਦਾ ਹੋਣਾ ਚਾਹੀਦਾ ਬਿਲਕੁਲ ਜ਼ਰੂਰਤ ਹੈ ਸਮੇਂ ਦੀ ਲੋੜ ਆ ਨਹੀਂ ਤਾਂ ਫਿਰ ਬਸ ਠੀਕ ਆ ਉਹ ਇੱਕ ਵਾਰ ਪੜ੍ਹ ਲਿਆ ਪੇਪਰ 'ਚ ਲਿਖਤਾ ਪ੍ਰਸੰਗ ਵਿਆਖਿਆ ਬਸ ਉੱਥੋਂ ਤੱਕ ਖੜਾ ਜੀ ਸਾਡਾ ਗੀਤ ਇੱਕ ਆਖਰੀ ਸਵਾਲ ਇਹ ਹੈ ਕਿ ਬਹੁਤ ਸਾਰੇ ਗੀਤ ਜਾਂ ਕਵਿਤਾਵਾਂ ਕਿਤਾਬਾਂ ਦੇ ਵਿੱਚ ਬਾਲ ਸਾਹਿਤ ਦੇ ਨਾਂ ਤੇ ਇਹੋ ਜਿਹੇ ਨੇ ਜਿਨ੍ਹਾਂ ਨੂੰ ਮਤਲਬ ਬਹੁਤ ਆਸਾਨੀ ਨਾਲ ਰੱਦ ਕੀਤਾ ਜਾ ਸਕਦਾ ਹੈ ਕਿ ਇਹ ਗੀਤ ਭਾਵੇਂ ਲਿਖਿਆ ਬੱਚਿਆਂ ਲਈ ਗਿਆ ਪਰ ਅਸਲ ਦੇ ਵਿੱਚ ਇਹ ਗੀਤ ਬੱਚਿਆਂ ਲਈ ਹੈ ਨਹੀਂ ਉਹਦੇ ਬਹੁਤ ਸਾਰੇ ਕਾਰਨ ਹੋ ਸਕਦੇ ਨੇ ਉਹਦੇ ਬਹੁਤ ਸਾਰੇ ਪੈਰਾਮੀਟਰ ਹੋ ਸਕਦੇ ਨੇ ਮਤਲਬ ਕਿ ਇਸ ਤਰ੍ਹਾਂ ਦਾ ਕੁਛ ਨਹੀਂ ਹੋਣਾ ਚਾਹੀਦਾ ਕਿ ਅਸੀਂ ਜਿੰਨਾ ਬਾਲ ਸਾਹਿਤ ਦੇ ਨਾਂ ਤੇ ਸਾਰਾ ਕੁਛ ਆ ਰਿਹਾ ਉਸ ਨੂੰ ਕਦੇ ਐਂ ਵੀ ਰਿਵਿਊ ਕਰੀਏ ਕਿ ਇਹਦੇ ਵਿੱਚੋਂ ਕਿਹੜੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਨੇ ਉਹ ਸੱਚਮੁੱਚੀ ਬਾਲਾਂ ਲਈ ਸਾਹਿਤ ਹੈ ਤੇ ਬਾਲ ਸਾਹਿਤ ਦੇ ਨਾਂ ਤੇ ਇਕੱਲਾ ਬਾਲ ਸਾਹਿਤ ਨਹੀਂ ਹੈਗਾ ਇਹ ਤੁਹਾਡੀ ਗੱਲ ਬਹੁਤ ਵਧੀਆ ਇੱਕ ਵਾਰ ਇੱਕ ਮੈਨੂੰ ਛੋਟੀ ਜਿਹੀ ਗੱਲ ਹਾਸੇ ਵਾਲੀ ਯਾਦ ਕਰਾਉਂਦੇ ਹੁੰਦੇ ਆ ਸਾਡੇ ਸਾਹਿਤਕਾਰ ਉਹਨਾਂ ਦਾ ਨਾਮ ਤਾਂ ਨਹੀਂ ਲੈਣਾ ਉਹ ਕਹਿੰਦੇ ਵੀ ਉਹਨੇ ਰੁੱਖਾਂ ਬਾਰੇ ਕਿਤਾਬ ਲਿਖੀ ਪਰ ਉਹਦੇ ਵਿੱਚੋਂ ਮੈਨੂੰ ਇਸ ਤਰ੍ਹਾਂ ਦੀ ਕੋਈ ਗੱਲ ਨੀ ਲੱਭੀ ਵੀ ਜਿਹਦੇ ਵਿੱਚ ਐਂ ਲੱਗਦਾ ਹੋਵੇ ਵੀ ਰੁੱਖ ਉਹਨੂੰ ਪੜ੍ਹ ਕੇ ਕੋਈ ਰੁੱਖ ਲਗਾ ਦੂਗਾ ਕਹਿੰਦੇ ਤੂੰ ਬਿਹਤਰ ਸੀ ਵੀ ਤੂੰ ਇੱਕ ਰੁੱਖ ਦਾ ਰੁੱਖ ਹੀ ਕਿਉਂ ਖਰਾਬ ਕੀਤਾ ਉਸ ਰੁੱਖ ਤੋਂ ਹੀ ਕਾਗਜ਼ ਬਣਿਆ ਬਿਲਕੁਲ ਘੱਟੋ ਘੱਟ ਰੁੱਖ ਤਾਂ ਰਹਿਣ ਦਿੰਦਾ ਵੀ ਕਿੰਨੀਆਂ ਕਿਤਾਬਾਂ ਤੇ ਤੂੰ ਪੈਸਾ ਲਾਇਆ ਕਿਤਾਬ ਵੀ ਬਣੀ ਪਰ ਤੇਰੀ ਕਿਤਾਬ ਪੜ੍ਹ ਕੇ ਮੈਨੂੰ ਨੀ ਲੱਗਦਾ ਕੋਈ ਬੰਦਾ ਰੁੱਖ ਲਊ ਇਸੇ ਤਰ੍ਹਾਂ ਹੀ ਅਸੀਂ ਇਸ ਤਰ੍ਹਾਂ ਦੇ ਬਿਲਕੁਲ ਸਾਡਾ ਜਿਹੜਾ ਬਾਲ ਸਾਹਿਤ ਦੇ ਨਾਂ ਤੇ ਬਹੁਤ ਸਾਰਾ ਸਾਹਿਤ ਸਾਡੀਆਂ ਲਾਇਬ੍ਰੇਰੀਆਂ 'ਚ ਪਾਉਂਦਾ ਹੁਣ ਵੀ ਆਇਆ ਆ ਵੀ ਰਿਹਾ ਤੇ ਸਾਡੀਆਂ ਕਿਤਾਬਾਂ ਵਿੱਚ ਵੀ ਇਸ ਤਰ੍ਹਾਂ ਦੇ ਗੀਤ ਨੇ ਇਸ ਤਰ੍ਹਾਂ ਦੀਆਂ ਜਿਹੜੀਆਂ ਰਚਨਾਵਾਂ ਨੇ ਜਿਹੜੀਆਂ ਨਾ ਤਾਂ ਬਸ ਲਿਖਿਆ ਜ਼ਰੂਰ ਆ ਵੀ ਬਾਲ ਸਾਹਿਤ ਪਰ ਉਹ ਨਹੀਂ ਹੈਗੇ ਆ ਉਹਨਾਂ ਨੂੰ ਨਵਿਆਉਣ ਦੀ ਲੋੜ ਆ ਉਹਨਾਂ ਲਈ ਉਹਨਾਂ ਦਾ ਰਿਵਿਊ ਕਰਨ ਦੀ ਲੋੜ ਆ ਉਹਨਾਂ ਲਈ ਕੁਝ ਹੋਰ ਉਵੇਂ ਚੱਲੀ ਜਾਂਦੀ ਆ ਬਹੁਤ ਬਹੁਤ ਸਾਲਾਂ ਤੋਂ ਜੀ ਮੇਰਾ ਤਾਂ ਖਿਆਲ ਆ ਵੀ ਸਾਡੀ ਸਾਲ ਦੋ ਸਾਲ ਬਾਅਦ ਅਪਡੇਟ ਹੋਣੀ ਚਾਹੀਦੀ ਆ ਕਿਤਾਬਾਂ ਦੀ ਬਿਲਕੁਲ ਤੁਸੀਂ ਦੇਖ ਲਓ ਕਿੰਨੇ ਕਿੰਨੇ ਸਾਲਾਂ ਤੱਕ ਨਹੀਂ ਹੁੰਦੀਆਂ ਬਹੁਤ ਬਹੁਤ ਸਾਲਾਂ ਤੱਕ ਉਹੀ ਚੱਲ ਰਿਹਾ ਜੀ ਉਹੀ ਚੱਲ ਰਿਹਾ ਹਾਲੇ ਦੂਸਰੇ ਪਾਸੇ ਆਪਾਂ ਗੀਤਕਾਰੀ ਗਾਇਕੀ ਦੀ ਗੱਲ ਕਰੀਏ ਤਾਂ ਉਹ ਸਾਲ ਦੇ ਵਿੱਚ 10-10 ਗੀਤ ਬਦਲ ਦਿੰਦੇ ਨੇ ਨਵਾਂ ਨਵਾਂ ਆ ਰਿਹਾ ਸਾਡਾ ਸਿਲੇਬਸ ਸਾਡੇ ਗੀਤ ਉੱਥੇ ਖੜੇ ਨੇ ਉਹੀ ਗੀਤ ਵਾਰ-ਵਾਰ ਬਿਲਕੁਲ ਜੀ ਇਹਨੂੰ ਤੁਹਾਡੀ ਗੱਲ ਬਹੁਤ ਬਹੁਤ ਜ਼ਰੂਰੀ ਆ ਇਹਨੂੰ ਅਪਡੇਟ ਹੋਣ ਦੀ ਲੋੜ ਹੈ ਇਹਨੂੰ ਨਵਿਆਉਣ ਦੀ ਲੋੜ ਹੈ ਜੀ ਗਰੇਵਾਲ ਸਾਹਿਬ ਤੁਸੀਂ ਬਹੁਤ ਖੂਬਸੂਰਤ ਗੱਲਾਂ ਕੀਤੀਆਂ ਨੇ ਆਪਣੇ ਮਸਲਿਆਂ ਤੇ ਸਾਰਿਆਂ ਤੇ ਸੱਚਮੁੱਚ ਜਿਹੜੇ ਬਰਨਿੰਗ ਇਸ਼ੂ ਨੇ ਸਾਡੇ ਹੁਣ ਦੇ ਦੌਰ ਦੇ ਉਹਨਾਂ ਨੂੰ ਐਡਰੈਸ ਹੋਣਾ ਬਹੁਤ ਜ਼ਰੂਰੀ ਹੈ ਅਸੀਂ ਅਪਡੇਟ ਉਦੋਂ ਹੀ ਹੋ ਸਕਾਂਗੇ ਜਦੋਂ ਅਸੀਂ ਆਪਣੀਆਂ ਕਮੀਆਂ ਨੂੰ ਕਰਨ ਦਾ ਯਤਨ ਕਰਾਂਗੇ ਜੀ ਬਿਲਕੁਲ ਬਹੁਤ ਪਾਸਿਓਂ ਹੋ ਜਾਂਦੀ ਹੈ
अजकल सारा सोशल मीडिया प्रशंसा नाल भरिया है, तुसीं कोई भी चीज़ पा दो थले वाह वाह लिखण वाले हजारां मिल जांदे ने, पर मतलब उहदे बारे कुछ सुहिरद रह बनाउणी ते सुहिरद रह देणी अज दे दौर दे विच बड़ा जोखम भरपूर कार्ज है, क्योंकि बंदे ना सुन नूं तैयार ने ते ना बंदे कहण नूं तैयार ने। इस करके सानू मतलब जदों असीं किसी खास खेतर च काम करदे आ तां सानू उस खेतर दीआं सीमावां ते संभावनावां दोनों की समझ होनी चाहीदी है, तां ही असीं उस खेतर नूं होर अपलिफ्ट कर सकांगे। ते मैनूं लगता है कि तुसीं काफ़ी सारियां गल्लां इस मामले च कर भी रहे हो, ते आउण वाले समय दे विच इस प्लेटफॉर्म तो कुछ होर गल्लां भी इस एंगल तो कीतीआं जाणीआं चाहीदीआं ने। सो मेरे वल्लों तुहाडा बहुत बहुत धन्नवाद। बहुत बहुत मेहरबानी डॉक्टर साहब, धन्नवाद तुहाडा जी जिन्हां ने मौका दिता सृजनात्मक सिक्ख्या संसार दे विच। धामी साहब मैं मनजिंदर नूरपुर जी तुहाडा बहुत बहुत धन्नवाद जी। हाँ जी धामी साहब, तुसीं मतलब साढ़े दोस्तां नूं होर की सुनेहा देना चाहुंदे हो जां सिरजक साथियां नूं कि की किहो जिहा होना चाहीदा है साडा जिहड़ा सिक्ख्या दा जिहड़ा पढ़ाउण दा माध्यम जां किहो जिहा होना चाहीदा, साडी सिक्ख्या किहो जिही होनी चाहीदी है? नहीं मैं दूजा लई तां सुनेहा तां नहीं दे सकदा, मैं तां तुहाडे सारिआं तों सिखण वाला जी। ਤੁਹਾਡਾ ਇਸ ਪ੍ਰੋਗਰਾਮ ਦਾ ਨਾਮ ਹੀ ਸਿਰਜਣਾਤਮਕ ਹੈਗਾ ਹੈ ਨਾ, ਵੀ ਅਸੀਂ ਸਾਰੇ ਬਸ ਇਹੀ ਕਹੂੰਗਾ ਵੀ ਆਪਾਂ ਸਾਰੇ ਰਲ ਕੇ, ਕਿਉਂਕਿ ਬੱਚਾ ਸਾਡੇ ਲਈ ਸਭ ਤੋਂ ਅੱਜ ਦੇ ਸਮੇਂ ਜ਼ਰੂਰੀ ਹੈ ਵੀ ਬੱਚੇ ਨੂੰ ਅਸੀਂ ਸਾਰੇ ਇੰਨਾ ਸਿਰਜਣਾਤਮਕ ਬਣਾਉਣਾ, ਤਾਂ ਖੁਦ ਕੁਝ ਅਜਿਹਾ ਸਿਰਜਦੇ ਜਾਈਏ ਕਿ ਉਹ ਸਾਡੀ ਸਿਰਜਣਾ ਦੇਖ ਕੇ ਆਪਣੇ ਆਪ ਉਹਦੇ ਅੰਦਰ ਇਹ ਰੰਗ ਭਰਦੇ ਜਾਣ, ਆਪਣੇ ਆਪ ਉਹ ਸਿਰਜਣਾ ਕਰਨ ਵਾਲਾ ਬਣਦਾ ਜਾਵੇ। ਸੋ ਅਸੀਂ ਸਾਰੇ ਰਲ ਕੇ ਜਿਵੇਂ ਤੁਸੀਂ ਇਸ ਆਪਣੇ ਚੈਨਲ ਦੇ ਦੁਆਰਾ ਇੱਕ ਯਤਨ ਕਰਨ ਲੱਗੇ ਹੋਏ ਹੋ ਤੇ ਸਾਰੇ ਅਧਿਆਪਕ ਸਾਹਿਬਾਨਾਂ ਨੂੰ ਤਾਂ ਮੈਂ ਇਹੀ ਬੇਨਤੀ ਕਰਨੀ ਚਾਹੂੰਗਾ ਵੀ ਆਪਾਂ ਸਾਰੇ ਰਲ ਮਿਲ ਕੇ ਬੱਚੇ ਨੂੰ ਐਂ ਲੱਗੇ ਵੀ ਜਦੋਂ ਅਧਿਆਪਕ ਸਾਹਿਬਾਨ ਕਲਾਸ ਵਿੱਚ ਆ ਗਿਆ ਤਾਂ ਕੋਈ ਨਵੀਂ ਕ੍ਰਾਂਤੀ ਆ ਗਈ, ਕੋਈ ਨਵੀਂ ਹਵਾ ਆਈ ਆ, ਨਵੀਂ ਖੁਸ਼ਬੂ ਆਈ ਆ, ਇਸ ਤਰ੍ਹਾਂ ਦਾ ਮਹਿਸੂਸ ਹੋਵੇ, ਇੱਕ ਵੱਖਰਾ ਅਨੁਭਵ ਵੱਖਰਾ ਸੰਸਾਰ ਉਹਨੂੰ ਮਹਿਸੂਸ ਹੋਵੇ ਜੀ। ਸੋ ਬਸ ਇਸ ਤਰ੍ਹਾਂ ਦੀ ਸਿਫਤ ਕਰਦੇ ਜਾਈਏ। ਬੜਿਆ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਧੰਨਵਾਦ। ਤੇ ਅੰਤ ਵਿੱਚ ਜੇਕਰ ਕੋਈ ਗੀਤ ਕੋਈ ਸਾਡੇ ਨਾਲ ਹੋਰ ਸਾਂਝਾ ਕਰੋ ਤੇ ਜੀ। ਕੁਦਰਤ ਨੇ ਸਾਨੂੰ ਜੇ ਬਖਸ਼ੀ ਸ਼ਕਤੀ ਸੇਵਾ ਤੋਂ ਵੱਡੀ ਨਾ ਕੋਈ ਵੀ ਭਗਤੀ, ਕੁਦਰਤ ਨੇ ਸਾਨੂੰ ਜੇ ਬਖਸ਼ੀ ਸ਼ਕਤੀ ਸੇਵਾ ਤੋਂ ਵੱਡੀ ਨਾ ਕੋਈ ਵੀ ਭਗਤੀ, ਉਦਾਸ ਜੋ ਜੀਵਨ ਨੇ ਖੁਸ਼ੀਆਂ ਭਰਾਂਗੇ, ਕੋਸ਼ਿਸ਼ ਕਰਾਂਗੇ ਜੀ ਕੋਸ਼ਿਸ਼ ਕਰਾਂਗੇ, ਕੋਸ਼ਿਸ਼ ਕਰਾਂਗੇ ਜੀ ਕੋਸ਼ਿਸ਼ ਕਰਾਂਗੇ, ਕੋਸ਼ਿਸ਼ ਕਰਾਂਗੇ ਜੀ ਕੋਸ਼ਿਸ਼ ਕਰਾਂਗੇ। ਧਾਮੀ ਸਾਹਿਬ ਇਹ ਗੀਤ ਆ ਰਿਹਾ ਜੀ, ਤੁਹਾਨੂੰ ਮੈਂ ਸੁਣਾਇਆ ਦੁੱਖ ਦੇ ਨਾਲ, ਕੋਸ਼ਿਸ਼ ਕਰਾਂਗੇ। ਸੋ ਅਸੀਂ ਵੀ ਕੋਸ਼ਿਸ਼ ਕਰਾਂਗੇ ਕਿ ਫਿਰ ਕਿਸੇ ਸਮੇਂ ਤੁਹਾਡੇ ਨਾਲ ਫਿਰ ਇਸ ਤਰ੍ਹਾਂ ਹੀ ਇਸੇ ਮੰਚ ਤੇ ਗੱਲਬਾਤ ਕਰੀਏ, ਕੁੱਝ ਹੋਰ ਨਵਾਂ ਤੁਸੀਂ ਸਾਡੇ ਵਾਸਤੇ ਲੈ ਕੇ ਆਓ। ਆਪਣੀ ਇਸ ਸਿਰਜਣਾ ਨੂੰ ਹੋਰ ਐਲੈਬੋਰੇਟ ਕਰੋ, ਹੋਰ ਵਿਸਥਾਰ ਦਿਓ, ਤੁਹਾਡੀਆਂ ਇਹਨਾਂ ਕਲਾਮਾਂ ਦਾ ਸਾਡੇ ਮਹਿਕਮੇ ਨੂੰ ਸਾਡੇ ਬੱਚਿਆਂ ਨੂੰ ਹੋਰ ਬਹੁਤ ਸਾਰਾ ਫਾਇਦਾ ਹੋਵੇ, ਇਸ ਆਸ ਨਾਲ ਇੱਕ ਵਾਰੀ ਫੇਰ ਤੁਹਾਡਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ, ਧੰਨਵਾਦ ਜੀ, ਧੰਨਵਾਦ।